ਅਨਸਰ ਠਾਕ ਕੋਲ ਪਿੰਡ ਹੈ ਕਿਹੜਾ ਪਿੰਡ ਹੈ ਬੋਲੋ ਗਾਲਬ ਕਲਾ ਓ ਗਾਲਬ ਕਰਾ ਕਲਾ ਹੈ ਤੁਹਾਡੀ ਮਦਰ ਦਾ ਪਿੰਡ ਨਾ ਹਾਂਜੀ ਕੌਕਿਆਂ ਕੋਲ ਪੈਂਦਾ ਹੈ ਕੌਕਿਆਂ ਕੋਲ ਤੁਸੀਂ ਉੱਥੇ ਜਨਮ ਲਿਆ ਹਾਂਜੀ ਤਾਂ ਤੁਹਾਡਾ बेटा रस्ता बना ला शर्म चाहिए मां तेरी मां हुण कित्थे आ मुखातब ने सिमरनदीप कौर सिमरन वेलकम टू शो सत्या बेटा तुसी थोड़ी जी उच्ची बोलोगे और अपने स्पीकर नू जा हेडफोन दी वरतों नहीं करोगे और असी थोड़ी फोटो नहीं दिखा रहे क्योंकि एक तू वी नॉट शो यू और असी थोड़ा नाम सिमरन दीप अते थोड़ा नू मैं छोटा नाम दीप मैं रूबी कह लो मेरा घर दा नाम है की नाम है रूबी ओके मैं थोड़ा छोटा नाम रख देता दीप ठीक है दीप इज ओके मैं गलवकड़ी विच लैके तेरा सत्कार करदा और तू साडी समाज दी ती है साडी ती है और तू अपने पिंड ते बहुत दुख हंडाए आ और तू सांझे करना ही आ और तेनू कदे भी कोई मदद दी लोड़ पवे तां असीं तेरी मदद करांगे अपना बच्चा समझ के और मेरी को बेनती है कि तुसी जो बोलोगे सच बोलोगे सच तो सवाई कुछ नहीं बोलोगे ठीक है हां जी मैं तेरे शाम पांच वाणी दा पाठ कर दी मैं गुरु नानक देव जी नु हाजिर ना समझ के जो भी कहवांगी मैं सच कहवांगी वेरी गुड तुसी मेनू आगे दियो इनु टेलीकास्ट करन ते ब्रॉडकास्ट करन दी क्योंकि दुनिया विच थोड़ी स्टोरी नु सुना जावेगा तुसी कहो हां जी यस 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 प्लीज प्रोसीड करो जी बिल्कुल सारी स्टोरी प्रोसीड की जा रही है कोई भी साडे सगौंदा पंजाब दे प्लेटफॉर्म वालों तुहानू कोई फाइनेंशियल जां कोई होर हेल्प दा कोई भी तुहानू प्रोमिस नहीं किया जाता जो भी कम्यूनिटी दे विच अगे चल के होगा सो ओ फैसला पब्लिक ओपीनियन दे विच ही होगा सो तुसी स्टोरी लई प्रोसीड कर लई हां जे तुसी कोई अपनी डिमांड रखदे हो कम्यूनिटी अगे तां कम्यूनिटी तुसी आप अपील करोगे असीं उस अपील दे विच शमूलियत नहीं करांगे और तुहाडा असीं तुहाडे कहण ते तुसी अपना जो भी फैसला ले सकते हो और जे कम्युनिटी तो तुसी मदद चाहते हो थोड़ा अपना फैसला होगा ठीक है जी हां जी हां जी अंकल मैं थोड़ी मदद चाहनी है मैं सिद्धू वीर जी ने दीपू थानू थोड़ी उम्र कितनी है इस वेले 25 साल दे हो गए किन्ना पढ़े किन्ने तुसी 12 पढ़ी हां मैं 12 पढ़े हो तुसी जदों जन्म लिया थानू याद है केड़ा पिंड सी थोड़ा केड़ा जिला हां जी जगराओं सीगा जगराओं दे विच पिंड है ना नहीं ओथे पिंड है मेरे नानके मेरा जन्म होया सीगा नानके जन्म होया तुसी घर दा पहला बच्चा बड़ा बच्चा तुसी हो नहीं मैं थर्ड नंबर ते हां क्योंकि आम तौर से जो पहला बच्चा होता नानक ही घर होता अगे होता सी रिवाज अगे होता सीगा कि जो मां कोई नहीं हो मम्मी पापा दी बनदी नहीं ना इस करके कदे किते होंदे सी कदे किते इस करके आ इस मां पे दी पहला तो आपस विच बनी नहीं गी सो थोड़ी मदर दे पिंड जेड़ा है जगराऊं प्रॉपर है शहर है हां जी ओदे नाल पेंदा नानकसर ठाट कोल पेंदे आ केड़ा पिंड है बोलो गालब कला ओ
ਗਾਲਬ ਕਲਾਂ ਆ ਤੁਹਾਡੀ ਮਦਰ ਦਾ ਪਿੰਡ ਨਾ? ਹਾਂਜੀ, ਕੌਂਕਿਆਂ ਕੋਲ ਪੈਂਦਾ ਹੈ। ਕੌਂਕੇ ਕੋਲ ਪੈਂਦਾ, ਠੀਕ। ਤੁਸੀਂ ਉੱਥੇ ਜਨਮ ਲਿਆ? ਹਾਂਜੀ। ਤਾਂ ਤੁਹਾਡਾ ਮਦਰ ਦਾ ਨਾਂ ਕੀ ਹੈ? ਉਹਨਾਂ ਦਾ ਨਾਮ ਕਰਮਜੀਤ ਕੌਰ ਆ ਜੀ। ਕਰਮਜੀਤ ਕੌਰ। ਤੁਹਾਡੇ ਪਿਤਾ ਜੀ ਦਾ ਨਾਮ ਕੀ ਸੀ? ਲੇਟ ਜਸਵੰਤ ਸਿੰਘ। ਉਹ ਹੁਣ ਹੈ ਨੀ ਦੁਨੀਆ ਤੇ? ਪਿਛਲੇ ਦਸੰਬਰ ਉਹਨਾਂ ਦੀ ਡੈਥ ਹੋਈ ਅੰਕਲ ਜੀ, ਮੈਨੂੰ ਤਾਂ ਜਨਵਰੀ ਚ ਪਤਾ ਲੱਗਿਆ, ਮੈਂ ਤਾਂ ਉਹਨਾਂ ਦਾ ਆਖਰੀ ਮੂਵੀ ਨੀ ਦੇਖਿਆ। ਡੋਂਟ ਕਰਾਈ ਬੇਟਾ, ਰੁਬੇ ਆਪਣੇ ਦੀ ਭੂ ਰੋਣਾ ਨੀ ਬੇਟਾ, ਅਸੀਂ ਤੁਹਾਡੇ ਦੁੱਖ ਸੁਣਾਂਗੇ। ਸੋ ਜਸਵੰਤ ਸਿੰਘ ਦਾ ਪਿੰਡ ਕਿਹੜਾ ਆ? ਉਹਨਾਂ ਦਾ ਪਿੰਡ ਲੁਧਿਆਣੇ ਚ ਪੈਂਦਾ ਆ। ਮਤਲਬ ਮੈਂ ਸਿੱਧੂ ਵੀਰ ਜੀ ਨੂੰ ਕਿਹਾ ਸੀ ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦੀ। ਜੇ ਮੇਰੇ ਮੁਤਾਬਕ ਤੁਸੀਂ ਜੇ ਕਿਉਂਕਿ ਪਿੰਡ ਤੁਸੀਂ ਮੈਂਸ਼ਨ ਕਰ ਦੋਗੇ, ਉਹਦੇ ਨਾਲ ਸਟੋਰੀ ਵਿੱਚ ਕਾਫੀ ਲੋਕਾਂ ਨੂੰ ਜਦੋਂ ਸਮਝ ਆਵੇਗੀ ਤਾਂ ਤੇਰੇ ਨਾਲ ਹਮਦਰਦੀ ਜਿਹੜੀ ਲੋਕਾਂ ਦੀ ਆ ਸਕਦੀ ਹੈ, ਕਿਉਂਕਿ ਫਿਰ ਹਾਂਜੀ ਉਹ ਪਿੰਡ ਲਲ ਤੋਂ ਆ, ਲੁਧਿਆਣੇ ਚ ਪੈਂਦਾ ਆ। ਤੁਹਾਨੂੰ ਯਾਦ ਹੈ ਤੁਹਾਡੇ ਮੰਮੀ ਡੈਡੀ ਦੀ ਸ਼ਾਦੀ ਕਦੋਂ ਹੋਈ, ਕੁਛ ਪਤਾ? ਮੈਨੂੰ ਇੰਨਾ ਨਹੀਂ ਪਤਾ, ਬਟ 90 ਦੇ ਅਰਾਊਂਡ ਹੀ ਹੋਈ ਹੋਣੀ। ਠੀਕ ਹੈ ਜੀ। ਤੁਹਾਡੀ ਮਦਰ ਇਸ ਵੇਲੇ ਕਿੱਥੇ ਆ? ਉਹਨਾਂ ਨੇ ਮੇਰੇ ਉਹਨਾਂ ਨਾਲ ਕਨੈਕਟ ਹੋਏ ਨੂੰ 5 ਸਾਲ ਹੋ ਗਏ ਆ। ਮੈਂ ਉਹਨਾਂ ਤੋਂ 5 ਸਾਲ ਤੋਂ ਮੇਰਾ ਉਹਨਾਂ ਨਾਲ ਕੋਈ ਕਨੈਕਸ਼ਨ ਨਹੀਂ ਹੈ। 5 ਸਾਲ ਤੋਂ ਕੋਈ ਕਨੈਕਸ਼ਨ ਨਹੀਂ ਹੈ, ਠੀਕ ਹੈ। ਹਾਂਜੀ ਹਾਂਜੀ ਬੇਟਾ, ਤੁਸੀਂ ਬੜੀ ਕਨਫਿਊਜ਼ ਸਟੋਰੀ ਆ, ਸੰਕੋਚ ਕਰਨਾ ਪਵੇਗਾ ਮੈਨੂੰ ਕੁਛ ਗੱਲਾਂ ਕਰਨ ਤੋਂ ਪਹਿਲਾਂ। ਤੁਸੀਂ ਹੁਣ 25 ਸਾਲ ਦੇ ਹੋ, 12 ਗ੍ਰੇਡ ਤੁਸੀਂ ਵੀ ਕਿਹੜੇ ਕਿੱਥੇ ਪੜ੍ਹੇ, ਤੁਸੀਂ 12 ਪੜ੍ਹੇ ਕਿੱਥੇ ਹੋ? ਮੇਰੇ ਇੱਥੇ ਪਿੰਡ ਹੀ ਸਕੂਲ ਸੀਗਾ, ਹਰਗੋਬਿੰਦ ਪਬਲਿਕ ਸਕੂਲ। ਪਿੰਡ ਮਤਲਬ ਲਲ ਤੋਂ? ਹਾਂਜੀ ਹਾਂਜੀ। ਤੁਹਾਡੇ ਬਾਬਾ ਦਾਦੀ ਹੈਗੇ ਆ? ਨਹੀਂ, ਦਾਦੀ ਵੀ ਮੇਰੇ ਘਰੋਂ ਬਾਹਰ ਆਉਣ ਤੋਂ ਬਾਅਦ ਹੀ ਐਕਸਪਾਇਰ ਹੋਇਆ, ਦਾਦਾ ਜੀ ਦਾ ਸਾਡੇ ਬੋਰਨ ਹੋਣ ਤੋਂ ਪਹਿਲਾਂ ਹੀ ਐਕਸਪਾਇਰ ਹੋ ਗਈ। ਤੇ ਤੁਸੀਂ ਫਿਰ ਲਲ ਤੋਂ ਕਿਹਦੇ ਕੋਲ ਰਹੇ ਆ? ਲਲ ਤੋਂ ਮੈਂ ਹੁਣ ਤੁਹਾਨੂੰ ਦੱਸਦੀ ਆ ਸਾਰੀ ਗੱਲ। ਮੈਂ ਆਪਣੇ ਘਰ ਚ ਹੀ ਰਹਿੰਦੀ ਸੀ, ਮੇਰੇ ਘਰ ਦਾ ਮਾਹੌਲ। ਹਾਂ ਇੱਕ ਸੈਕਿੰਡ, ਸੰਦੀਪ ਜੀ, ਤੁਹਾਡੇ ਮੰਮੀ ਨੇ ਬਣਦੀ ਸੀ, ਕਿੰਨੇ ਬੱਚੇ ਸੀ, ਭੈਣ ਭਰਾ ਕਿੰਨੇ ਹੋ? 4 ਆ ਜੀ, 4। ਓ ਭੈਣਾਂ ਕਿੰਨੀਆਂ ਆ? ਮੈਨੂੰ ਮਿਲਾ ਕੇ 3 ਤੇ 1 ਭਰਾ ਆ। ਤੁਸੀਂ 3 ਭੈਣਾਂ ਆ, 1 ਭਰਾ ਆ। 1 ਭਰਾ, ਜਿਹੜੀ ਦੂਜੀਆਂ ਤੇਰੀਆਂ 2 ਭੈਣਾਂ ਹੋਰ ਆ, ਉਹ ਵੱਡੀਆਂ ਤੇ ਤੋਂ? ਹਾਂਜੀ। ਉਹ ਕਿੱਥੇ ਆ? ਜਦੋਂ ਮੈਂ ਘਰੋਂ ਆਈ ਸੀ ਤਾਂ ਉਦੋਂ ਘਰ ਚ ਹੀ ਸੀਗੀਆਂ, ਬਟ ਹੁਣ ਮੈਨੂੰ ਉਹਨਾਂ ਨੇ ਕਿੰਨੀ ਕੁ ਉਮਰ ਹੈ ਉਹਨਾਂ ਦੀ ਕੋਈ ਆਈਡੀਆ? ਤੁਹਾਡੀ ਉਮਰ 25 ਸਾਲ ਆ, ਉਹਨਾਂ ਦੀ ਉਮਰ 28-30 ਸਾਲ ਹੋਣਗੀ। ਹਾਂਜੀ, ਮਤਲਬ ਸਾਰੇ 32 ਦੇ ਅੰਦਰ ਹੀ ਆ ਸਾਰੇ 32। ਤੁਹਾਡਾ ਭਰਾ ਕਿੰਨੀ ਉਮਰ ਦਾ ਆ? ਹਾਂਜੀ, ਤੁਹਾਡਾ ਭਰਾ ਹੈ, ਉਹਦੀ ਕਿੰਨੀ ਉਮਰ ਆ? ਉਹਦੀ ਹੋਊਗੀ 24 ਸਾਲ। ਸਭ ਤੋਂ ਛੋਟਾ ਭਰਾ ਆ? ਹਾਂਜੀ, ਸਭ ਤੋਂ ਛੋਟਾ ਭਰਾ ਆ। ਤੁਸੀਂ ਫਿਰ ਮਾਂ ਪਿਓ ਦੇ ਨਾਲ ਤੁਸੀਂ ਕਿੰਨਾ ਸਮਾਂ ਇਕੱਠੇ ਰਹੇ ਹੋ ਸਾਰੇ ਭੈਣ ਭਰਾ? 12ਵੀਂ ਤੱਕ ਇਕੱਠੀ ਰਹੇ ਉਹਨਾਂ ਨਾਲ ਮੈਂ। 12ਵੀਂ ਤੱਕ ਤੁਸੀਂ ਇੱਕ ਹੀ ਘਰ ਦੇ ਵਿੱਚ ਰਹੇ ਹੋ, ਤੁਹਾਡਾ ਡੈਡੀ ਵੀ ਰਿਹਾ, ਤੁਹਾਡੀ ਮਾਂ ਵੀ ਰਹੀ ਆ, ਤੁਹਾਡੀ 3 ਭੈਣਾਂ ਵੀ ਰਹੀਆਂ ਤੇ ਭਰਾ ਵੀ ਰਿਹਾ, ਦਾਦੀ ਵੀ, ਦਾਦੀ ਵੀ ਰਹੀ ਆ। ਤੁਹਾਡੇ ਤਾਇਆ ਚਾਚਾ ਵੀ ਹੈ ਕੋਈ? ਤਾਇਆ ਸੀਗਾ, ਉਹ ਜ਼ਹਿਰ ਖਾ ਕੇ ਮਰ ਗਿਆ ਸੀ। ਓ ਮਾਈ ਗੋਡ, ਕਿੰਨਾ ਦੁੱਖ ਬੇਟਾ। ਦੀਪੂ, ਤਾਇਆ ਜੀ ਦਾ ਕੀ ਨਾਂ ਸੀਗਾ? ਭਗਵੰਤ ਸਿੰਘ। ਉਹ ਵਿਆਹਿਆ ਹੋਇਆ ਸੀਗਾ? ਹਾਂਜੀ, ਉਹਨਾਂ ਦੀ ਵਾਈਫ ਕੈਂਸਰ ਨਾਲ ਮਰ ਗਈ ਸੀਗੀ, ਸਾਰੀ ਬੋਡੀ ਪਾਰਟ ਕੱਟੇ ਗਏ ਸੀ। ਓ ਮਾਈ ਗੋਡ, ਵੈਰੀ ਸੈਡ ਪਾਰਟ। ਬੱਚੇ ਵੀ ਉਹਨਾਂ ਨੇ ਕੋਈ? ਉਹਨਾਂ ਨੇ ਮੈਨੂੰ ਅਡਾਪਟ ਕੀਤਾ ਹੋਇਆ ਸੀਗਾ। ਅੱਛਾ, ਉਹਨਾਂ ਨੇ ਅਡਾਪਟ ਕੀਤਾ ਸੀਗਾ, ਮਤਲਬ ਤੁਸੀਂ ਅਡਾਪਟਡ ਹੋ। ਹਾਂਜੀ। ਸੋ ਤੁਸੀਂ ਫਿਰ ਤਾਈ ਤਾਈ ਕੋ ਰਹਿੰਦੇ ਸੀਗੇ? ਹਾਂਜੀ। ਤਾਈ ਡੈਥ ਹੋ ਗਈ ਪਹਿਲਾਂ, ਫਿਰ ਤਾਈ ਦੀ ਹੋ ਗਈ ਬਾਅਦ ਵਿੱਚ? ਹਾਂਜੀ, ਫਿਰ ਜਦੋਂ ਤਾਈ ਦੀ ਡੈਥ ਹੋਈ, ਤਾਇਆ ਜੀ ਬਹੁਤ ਡਰਿੰਕ ਕਰਨ ਲੱਗ ਗਏ ਸੀਗੇ, ਬਹੁਤ ਜ਼ਿਆਦਾ ਡਿਪਰੈਸ ਹੋ ਗਏ ਸੀਗੇ, ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ, ਉਹਨਾਂ ਨੇ ਸ਼ਰਾਬ ਚ ਸਾਰੀ ਆਪਣੇ ਹਿੱਸੇ ਦੀ ਜ਼ਮੀਨ ਵੇਚ ਦਿੱਤੀ, ਸ਼ਰਾਬ ਪੀ ਕੇ ਸਭ ਕੁਝ ਵੇਚ ਕੇ। ਅੱਛਾ, ਤੁਸੀਂ ਜ਼ਿਮੀਦਾਰ ਜੱਟ ਸਿੱਖ ਹੋ? ਹਾਂਜੀ, ਅਸੀਂ ਜੱਟ ਸਿੱਖ ਹਾਂ, ਗਰੇਵਾਲ ਫੈਮਿਲੀ। ਗਰੇਵਾਲ ਤੁਹਾਡੇ, ਠੀਕ ਹੈ, ਮੈਂ ਸਮਝ ਗਿਆ। ਤੁਸੀਂ 12 ਇੱਥੇ ਪੜ੍ਹੇ ਹੋ, ਤੁਹਾਡੀਆਂ ਦੂਜੀਆਂ ਭੈਣਾਂ ਵੀ ਪੜ੍ਹੀਆਂ ਫਿਰ?
ਨਹੀਂ ਜੀ ਉਹ ਤਾਂ ਕੋਈ 5 ਪਾਸ ਆ ਕੋਈ 7 ਪਾਸ ਆ ਮਤਲਬ ਮੇਰਾ ਭਰਾ ਵੀ ਮੇਰੇ ਨਾਲ 5 ਹੀ ਪੜਿਆ ਹੈ ਸੌਰੀ ਤੇ ਉਹਨਾਂ ਦਾ ਮਤਲਬ ਮੇਰੀ ਹਾਈ ਹੈ ਤੁਸੀਂ ਲਲਤੋਂ ਕਦੋਂ ਛੱਡ ਕੇ ਆਏ ਹੋ 2016 ਚ ਉਦੋਂ ਕਿੰਨੀ ਉਮਰ ਸੀ ਤੁਹਾਡੀ 18 ਤੇ ਤੁਹਾਡਾ ਜਿਹੜਾ ਅਡਾਪਟਡ ਫਾਦਰ ਹੈ ਭਗਵੰਤ ਸਿੰਘ ਉਹ ਦੀ ਡੈਥ ਹੋ ਚੁੱਕੀ ਸੀ ਉਹ ਤਾਂ ਮੈਂ 10 ਸਾਲ ਦੀ ਸੀ ਜੀ ਜਦੋਂ ਹੋ ਗਈ ਸੀ ਡੈਥ ਆਹ 10 ਸਾਲ ਸੀ ਉਸ ਤੋਂ ਬਾਅਦ ਫਿਰ ਤੁਹਾਨੂੰ ਪਾਲਿਆ ਤੁਹਾਡੀ ਮਾਂ ਨੇ ਤੇ ਤੁਹਾਡੇ ਪੀ ਨੇ ਪਾਲਿਆ ਉਹਨਾਂ ਨੇ ਕਦੇ ਮੈਨੂੰ ਐਕਸੈਪਟ ਨਹੀਂ ਕੀਤਾ ਆ ਓਕੇ ਸੋ ਤੁਸੀਂ ਕਿਉਂਕਿ ਉਹਨਾਂ ਨੇ ਬੋਝ ਲਾਇਆ ਸੀ ਗਲੋਂ ਵੀ ਇੱਕ ਚਲ ਉੱਧਰ ਚਲੀ ਗਈ ਫਿਰ ਮੈਂ ਜਦੋਂ ਵਾਪਸ ਆ ਗਈ ਉਹਨਾਂ ਨੂੰ ਮਤਲਬ ਲੋਕਾਂ ਨੂੰ ਇਹੀ ਕਹਿੰਦੇ ਰਹੇ ਆ ਵੀ ਸਾਡੀ ਕੁੜੀ ਨਹੀਂ ਤੁਹਾਡੀ ਮਾਂ ਕਹਿੰਦੀ ਸਾਡੀ ਕੁੜੀ ਨਹੀਂ ਨਾ ਪੇ ਕਹਿੰਦਾ ਸੀਗਾ ਹਾਂਜੀ ਉਹ ਜਦੋਂ ਵੀ ਆਪਣੇ ਮਤਲਬ ਫਰੈਂਡਸ ਨਾਲ ਗੱਲਾਂ ਕਰਦੇ ਸੀ ਮੇਰੇ ਮਾਮ ਉਹ ਸਾਰਿਆਂ ਨੂੰ ਇਹੀ ਕਹਿੰਦੇ ਸੀ ਇਹ ਮੇਰੀ ਕੁੜੀ ਨਹੀਂ ਹੈਗੀ ਤਾਂ ਫਿਰ ਕਿਹਦੀ ਕੁੜੀ ਆ ਇਹ ਉਹਦੀ ਕੁੜੀ ਆ ਉਹ ਮਰ ਗਏ ਸਾਡੇ ਪੱਲੇ ਪਾ ਗਏ ਇਦਾਂ ਕਹਿੰਦੇ ਐਸੀ ਪਰ ਤੁਹਾਡੀ ਰੀਅਲ ਮਦਰ ਜਿਹੜੀ ਆ ਉਹ ਹਲੇ ਜਿੰਦਾ ਆ ਕਰਮਜੀਤ ਕੌਰ ਹਾਂਜੀ ਮੇਰਾ ਫਾਦਰ ਦੀ ਡੈਥ ਹੋ ਗਈ ਦਸੰਬਰ ਚ ਇਸ ਦਸੰਬਰ ਚ 2021 ਚ ਹੋਈ ਆ ਹਾਂਜੀ 2020 ਚ ਹੋਈ ਹੈ ਜੀ ਮੈਨੂੰ 2022 ਚ ਪਤਾ ਲੱਗਿਆ ਇੰਨੀ ਮਾੜੀ ਕਿਸਮਤ ਆ ਮੇਰੀ ਤੇ ਦੱਸਿਆ ਨੀ ਕਿਸੇ ਨੇ ਡੈਡੀ ਡੈਥ ਹੋ ਗਈ ਆ ਮੇਰੀ ਮਾਂ ਇੰਨੀ ਏਦਾਂ ਦੀ ਵੀ ਮਾਂ ਹੁੰਦੀ ਜਿਹਨੇ ਆਪਣੇ ਪਿਓ ਦਾ ਮੂੰਹ ਵੀ ਨੀ ਵੇਖਣ ਦਿੱਤਾ ਮੈਨੂੰ ਤੁਹਾਡੀ ਕਿੰਨੀ ਜ਼ਮੀਨ ਕਿੰਨੀ ਹੈ ਬੇਟਾ ਮੈਨੂੰ ਇੰਨਾ ਆਈਡੀਆ ਨਹੀਂ ਹੈਗਾ ਬਟ ਮੈਨੂੰ ਇੰਨਾ ਪਤਾ ਸੀ ਕਿ ਦੋਨਾਂ ਭਰਾਵਾਂ ਕੋਲ 14 ਕਿੱਲੇ ਆ ਮਤਲਬ 14 ਕਿੱਲੇ ਤਾਇਆ ਜੀ ਤਾਂ ਸਾਰਾ ਕੁਝ ਵੇਚ ਕੇ ਖਾ ਗਏ ਸੀ ਬਾਕੀ ਇਹਨਾਂ ਕੋਲ ਹੁਣ ਕੀ ਚੀਜ਼ਾਂ ਹੈਗੀਆਂ ਕੀ ਨਹੀਂ ਉਹਦੇ ਬਾਰੇ ਮੈਨੂੰ ਨੋਲੇਜ ਨਹੀਂ ਤੁਹਾਡੀ ਭੂਆ ਵੀ ਆ ਕੋਈ ਹਾਂਜੀ ਮੇਰੀਆਂ 3 ਭੂਆ ਨੇ ਉਹ ਬੋਲਦੀਆਂ ਆ ਦੇਖੋ ਮੈਂ ਸਭ ਕੋਲ ਗਈ ਸੀ ਜਦੋਂ ਮੈਂ ਘਰ ਛੱਡਿਆ ਸੀ ਸਰ ਠੀਕ ਆ ਮੈਂ ਸਭ ਦੀਆਂ ਮਿੰਨਤਾਂ ਕੀਤੀਆਂ ਸੀ ਕਿ ਮੈਨੂੰ ਰੱਖ ਲਓ ਉੱਥੇ ਮਾਹੌਲ ਠੀਕ ਨਹੀਂ ਹੈਗਾ ਬਟ ਮੈਨੂੰ ਕਿਸੇ ਨੇ ਨਹੀਂ ਰੱਖਿਆ ਹਾਂ ਹਾਂ ਇੱਕ ਮੇਰੀ ਭੂਆ ਮੈਨੂੰ ਕਹਿੰਦੀ ਤੇਰਾ ਵਿਆਹ ਕਰ ਦਿੰਦੇ ਆ ਚਲੋ ਮੈਨੂੰ ਲੱਗਿਆ ਕਿ ਸ਼ਾਇਦ ਉਹ ਮੇਰਾ ਚੰਗਾ ਸੋਚ ਰਹੀ ਆ ਬਟ ਉਹਨੇ ਜਿਹੜਾ ਮੁੰਡਾ ਮੇਰੇ ਵਾਸਤੇ ਦੇਖਿਆ ਸੀ ਉਹਦੇ ਦੋਨੇ ਹੱਥ ਕੱਟੇ ਹੋਏ ਸੀ ਟ੍ਰੇਨ ਥੱਲੇ ਆ ਕੇ ਤੇ ਇੱਕ ਲੱਤ ਵੀ ਕੱਟੀ ਹੋਈ ਸੀ ਤੇ ਕਹਿੰਦੀ ਉਹਦੇ ਕੋਲ ਪੈਸਾ ਬਹੁਤ ਆ ਤੂੰ ਉੱਥੇ ਰਾਜ ਕਰੇਗੀ ਹੁਣ ਸਰ ਤੁਸੀਂ ਦੱਸੋ 18 ਸਾਲ ਦੀ ਕੁੜੀ ਮੈਂ ਪੂਰੀ ਜ਼ਿੰਦਗੀ ਕਿਸੇ ਨਾਲ ਕੱਟਣੀ ਹੈ ਮੈਂ ਫਿਰ ਮੈਂ ਉੱਥੋਂ ਹੀ ਆ ਗਈ ਮੈਨੂੰ ਕਿਸੇ ਨੇ ਨਹੀਂ ਰੱਖਿਆ ਸਾਹਮਣੇ ਮਤਲਬ ਕੱਢਣਾ ਚਾਹਿਆ ਮੇਰੇ ਤੋਂ ਤੁਸੀਂ ਬੇਟਾ ਘਰੋਂ ਜਦੋਂ ਗਏ ਆ ਔਰ 12 ਪੜ੍ਹ ਲਈਆਂ ਸੀ ਹੈ ਨਾ ਹਾਂਜੀ ਹਾਂਜੀ ਘਰੋਂ ਕਿਉਂ ਗਏ ਤੁਸੀਂ ਮੇਰੀ 12ਵੀਂ ਦਾ ਰਿਜ਼ਲਟ ਨਹੀਂ ਆਇਆ ਸੀ ਮੈਨੂੰ ਬਾਅਦ ਚੋਂ ਪਤਾ ਲੱਗਿਆ ਕਿ ਮੈਂ ਸੈਕਿੰਡ ਆਈ ਸੀ ਬਾਅਦ ਅੱਛਾ ਆਈ ਨੋ ਪਰ ਤੁਸੀਂ ਘਰੋਂ ਗਿਓ ਘਰੋਂ ਕਾਹਤੋਂ ਗਿਓ ਮਤਲਬ ਕਿਉਂ ਗਏ ਆ ਕਿਸੇ ਨਾਲ ਚਲੇ ਗਏ ਜਾਂ ਤੁਹਾਨੂੰ ਫੋਰਸ ਕੀਤਾ ਆ ਘਰ ਕੋਈ ਐਸੀ ਮਜਬੂਰੀ ਤੁਹਾਡੇ ਘਰੋਂ ਛੱਡਣ ਦੀ ਮਜਬੂਰੀ ਇਹ ਸੀ ਸਰ ਕਿ ਮੇਰਾ ਪਿਓ ਨਾ ਘਰੋਂ ਚਲਾ ਜਾਂਦਾ ਸੀਗਾ ਮਤਲਬ ਦਿਹਾੜੀਆਂ ਦਿਹੁੜੀਆਂ ਕਾਰਨ ਤੇ ਟੈਂਪੂ ਲੈ ਕੇ ਚਲਿਆ ਜਾਂਦਾ ਸੀ ਉਹਦੇ ਕੋਲ ਟੈਂਪੂ ਸੀਗਾ ਤੇ ਬਾਅਦ ਵਿੱਚ ਮੇਰੀ ਮਾਂ ਨਾ ਮਤਲਬ ਮੇਰੀ ਮਾਂ ਦਾ ਕੋਈ ਫਰੈਂਡ ਆਉਂਦਾ ਹੁੰਦਾ ਸੀ ਘਰ ਦੇ ਵਿੱਚ ਫਰੈਂਡ ਮਤਲਬ ਕੋਈ ਬੋਏਫ੍ਰੈਂਡ ਸਰ ਇੱਕ ਬਗਾਨਾ ਆਦਮੀ ਆਉਂਦਾ ਸੀਗਾ ਹਾਂਜੀ ਉਹਦਾ ਇੱਕ ਹੱਥ ਕੱਟਿਆ ਹੋਇਆ ਸੀਗਾ ਮਤਲਬ ਉਹ ਨਾ ਕਿਤੋਂ ਕਿਸੇ ਕੰਟਰੀ ਤੋਂ ਆਇਆ ਦੱਸਦਾ ਹੁੰਦਾ ਸੀ ਖੁਦ ਨੂੰ ਲਾਈਕ ਜਿਵੇਂ ਕੈਨੇਡਾ ਕਹਿ ਲਓ ਇੱਦਾਂ ਹੀ ਕਹਿੰਦਾ ਹੁੰਦਾ ਸੀ ਮੈਨੂੰ ਇੰਨਾ ਯਾਦ ਨਹੀਂ ਉਹ ਕੈਨੇਡਾ ਜ਼ਰੂਰ ਕਹਿੰਦਾ ਹੁੰਦਾ ਸੀ ਤੇ ਉਹ ਸਾਡੇ ਘਰ ਆਉਂਦਾ ਹੁੰਦਾ ਸੀਗਾ ਤੇ ਮੇਰੇ ਡੈਡ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੁੰਦਾ ਸੀ ਕੋਈ ਵੀ ਉਹ ਘਰੇ ਕੀ ਹੋ ਰਿਹਾ ਬਟ ਉਹ ਮੇਰੀਆਂ ਦੋਨਾਂ ਭੈਣਾਂ ਨੂੰ ਖਰਾਬ ਕਰਦਾ ਸੀ ਉਹ ਬੰਦਾ ਤੇ ਇੱਕ ਦਿਨ ਉਹਨੇ ਮੇਰੀ ਮਾਂ ਨੂੰ ਕਿਹਾ ਕਿ ਮੈਨੂੰ ਤੇਰੀ ਆਹ ਕੁੜੀ ਚਾਹੀਦੀ ਆ ਮਤਲਬ ਮੈਂ ਓ ਮਾਈ ਗੋਡ ਕਮ ਔਨ ਬੀਬੀ ਹੋਲਡ ਔਨ 1 ਸੈਕਿੰਡ ਸੋ ਤੁਸੀਂ ਉਦੋਂ 12ਵੀਂ ਚ ਪੜ੍ਹਦੇ ਸੀਗੇ ਤਾਂ ਉਹ ਬੰਦਾ ਆਉਂਦਾ ਸੀਗਾ ਨਹੀਂ ਉਦੋਂ ਮੈਂ 10ਵੀਂ ਸੀਗੀ ਜਦੋਂ ਉਹਨੇ ਕਿਹਾ ਸੀ ਮੈਂ 16 ਸਾਲ 15 ਸਾਲ ਤਾਂ ਦੂਜੀਆਂ ਭੈਣਾਂ ਤੇਰੀਆਂ ਵੱਡੀਆਂ ਸੀਗੀਆਂ ਹਾਂਜੀ ਉਹ ਉਹਦੇ ਨਾਲ ਐਗਰੀ ਸੀਗੀਆਂ ਕਿਉਂਕਿ ਉਹ ਪਤਾ ਨਹੀਂ ਹੁਣ ਉਹਨਾਂ ਦਾ ਮਨ ਕਿੱਦਾਂ ਦਾ ਸੀਗਾ ਬਟ ਮੈਂ ਸ਼ਾਇਦ ਆਪਣੇ ਤਾਇਆ ਤਾਈ ਕੋਲ ਪਲੀ ਸੀਗੀ ਉਹਨਾਂ ਦੀ ਸੋਚ ਵਧੀਆ ਸੀਗੀ ਉਹ ਮੈਨੂੰ ਸ਼ੁਰੂ ਤੋਂ ਪਾਠ ਕਰਨ ਨੂੰ ਕਹਿੰਦੇ ਸੀ ਸਭ ਕਹਿੰਦੇ ਇਸ ਕਰਕੇ ਸ਼ਾਇਦ ਮੇਰੀ ਜ਼ਬੀਰ ਉਹਨਾਂ ਵਰਗੀ ਨਹੀਂ ਸੀ ਮੇਰੀਆਂ ਭੈਣਾਂ
ਤੇਰੇ ਮਜਬੂਰ ਨੇ ਹੋਣਾ ਪਿਆ ਤੁਹਾਡੇ ਘਰ ਚ ਨਹੀਂ ਤੁਹਾਡੇ ਘਰ ਦੇ ਵਿੱਚ 10-12 ਖੇਤ ਆ ਤੁਹਾਡਾ ਡੈਡੀ ਖੇਤ ਨਹੀਂ ਸੀ ਕਰਦਾ ਫਿਰ ਜ਼ਮੀਨ ਜਿਹੜੀ ਇੰਨੀ ਆ ਨਹੀਂ ਐਕਚੁਅਲੀ ਨਾ ਤੁਹਾਨੂੰ ਮੈਂ ਦੱਸਦੀ ਆ ਇਹਨਾਂ ਨੇ ਨਾ ਮਤਲਬ ਬਹੁਤ ਮਤਲਬ ਗਲਤ ਕੰਮ ਕੀਤੇ ਹੋਏ ਸੀ ਲਾਈਕ ਲੋਕਾਂ ਤੋਂ ਕਰਜ਼ਾ ਕੁਰਜ਼ਾ ਬਹੁਤ ਚੱਕਿਆ ਹੋਇਆ ਸੀ ਤੇ ਕਾਫੀ ਲੋਕਾਂ ਨੇ ਜ਼ਮੀਨ ਨੱਪੀ ਹੋਈ ਸੀ ਸਰ ਤੈਨੂੰ ਮਜਬੂਰ ਕਰਨ ਲੱਗ ਪਿਆ ਕਿ ਇਹ ਕੁੜੀ ਜਿਹੜੀ ਆ ਮਤਲਬ ਤੈਨੂੰ ਟੱਚ ਕਰਨ ਲੱਗ ਪਿਆ ਉਹ ਫਿਜ਼ੀਕਲੀ ਟੱਚ ਕੀਤਾ ਤੈਨੂੰ ਉਹਨੇ ਮਤਲਬ ਉਹ ਕਹਿਣ ਨਹੀਂ ਉਹਨਾਂ ਨੇ ਮੈਨੂੰ ਪਤਾ ਕੀ ਕੀਤਾ ਸਰ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਨਾ ਸੁਖਮੀ ਸਾਹਿਬ ਦਾ ਪਾਠ ਕਰ ਰਹੀ ਸੀ ਉਸ ਟਾਈਮ ਤੇ ਉਹਨਾਂ ਨੇ ਨਾ ਇੱਕ ਚਿੱਠੀ ਦਿੱਤੀ ਮੇਰੇ ਕੋਲ ਉਹ ਅੰਕਲ ਨੇ ਹਾਂ ਉਹ ਚਿੱਠੀ ਚੱਕ ਕੇ ਮੈਂ ਆਪਣੀ ਇਹਨੂੰ ਮਾਤਾ ਨੂੰ ਫੜਾ ਦਿੱਤੀ ਮੈਂ ਕਿਹਾ ਮੰਮੀ ਆ ਉਹਦੇ ਉੱਤੇ ਸਾਫ਼ ਸਾਫ਼ ਲਿਖਿਆ ਹੋਇਆ ਸੀ ਕਿ ਜਦੋਂ ਮੈਂ ਘਰੇ ਆਵਾਂ ਤੂੰ ਆਪਣੇ ਸਾਰੇ ਕੱਪੜੇ ਲਾ ਦੀ ਇੱਕ ਪੇਪਰ ਦੇ ਉੱਪਰ ਲਿਖ ਕੇ ਤੇਰੇ ਸੱਟ ਤੇਰੇ ਮੋਹਰੇ ਸੱਟ ਗਿਆ ਉਹ ਕਿਉਂਕਿ ਮੈਂ ਪਾਠ ਕਰਦੀ ਪਈ ਸੀ ਨਾ ਉਹ ਗੱਲ ਨਹੀਂ ਕਰ ਸਕਦਾ ਸੀ ਉਸ ਟਾਈਮ ਮੈਂ ਅੱਛਾ ਉਹਨੇ ਕੀ ਸਮਾਂ ਕੀ ਸੀ ਉਸ ਵੇਲੇ ਦੁਪਹਿਰ ਦੇ 11:30 ਹੋਏ ਸੀ ਮੇਰੇ ਪੇਪਰ ਪੱਕੇ ਚੱਲਦੇ ਸੀ ਉਦੋਂ 12 ਮਹੀਨੇ ਦੇ ਮੈਂ ਪਾਠ ਕਰਦੀ ਹੁੰਦੀ ਸੀ ਕਿ ਮੇਰੇ ਪੇਪਰ ਵਧੀਆ ਹੋ ਜਾਣ ਉਦੋਂ ਘਰ ਵਿੱਚ ਹੋਰ ਕੌਣ ਕੌਣ ਸੀ ਮੇਰੀਆਂ ਭੈਣਾਂ ਵੀ ਸੀ ਮੇਰਾ ਭਰਾ ਵੀ ਸੀ ਮੇਰੀ ਮੰਮੀ ਵੀ ਸੀ ਮੇਰੀ ਦਾਦੀ ਵੀ ਸੀ ਤੇ ਮੇਰਾ ਡੈਡੀ ਬਾਹਰ ਸੀ ਜਦੋਂ ਪੇਪਰ ਸਿੱਟਿਆ ਘਰ ਦੇ ਮੋਹਰੇ ਤੇਰੇ ਮੋਹਰੇ ਤਾਂ ਉਦੋਂ ਹੋਰ ਵੀ ਕਿਸੇ ਨੇ ਦੇਖਿਆ ਪੇਪਰ ਜਾਂ ਤੂੰ ਇਕੱਲੀ ਨੇ ਦੇਖਿਆ ਉਹ ਪੇਪਰ ਨਹੀਂ ਨਹੀਂ ਮੇਰੀ ਮਾਂ ਨੂੰ ਪਤਾ ਸੀ ਕਿ ਉਹਨੇ ਮੇਰੇ ਵੱਲ ਕੋਈ ਪਰਚੀ ਸਿੱਟੀ ਆ ਮੇਰੀਆਂ ਭੈਣਾਂ ਨੂੰ ਵੀ ਪਤਾ ਸੀ ਉਹਨੇ ਮੇਰੇ ਵੱਲ ਪਰਚੀ ਸਿੱਟੀ ਆ ਅੱਛਾ ਭੈਣਾਂ ਨੂੰ ਪਤਾ ਸੀ ਮੇਰੀ ਮਾਂ ਈਵਨ ਮੇਰੀ ਮਾਂ ਨੇ ਤਾਂ ਮੈਨੂੰ ਇਹ ਕਿਹਾ ਵੀ ਕੰਪਰੋਮਾਈਜ਼ ਕਰ ਲਾ ਕੁਛ ਨਹੀਂ ਹੁੰਦਾ ਆਪਣਾ ਘਰ ਬਣ ਜੂਗਾ ਤੇਰੀ ਮਾਂ ਸੀ ਜੇ ਡੈਣ ਸੀ ਸਰ ਮੈਂ ਹੁਣ ਤੁਹਾਨੂੰ ਕੀ ਕਵਾਂ ਮੇਰੇ ਕੁਛ ਗੱਲਾਂ ਇਹ ਜਿਹੀਆਂ ਨੇ ਤੇ ਮੈਨੂੰ ਬੋਲਣ ਲੱਗੀ ਨੂੰ ਵੀ ਸ਼ਰਮ ਆਉਂਦੀ ਪਈ ਬੇਟਾ ਅੱਜ ਜੇ ਤੁਸੀਂ ਸਮਾਜ ਵਿੱਚ ਆਇਓ ਦੱਸਣ ਤਾਂ ਅੱਜ ਕੋਈ ਓਹਲਾ ਨਾ ਰੱਖੋ ਕੋਈ ਗੱਲਾਂ ਨਹੀਂ ਤੁਸੀਂ ਪੜਦੇ ਜੀ ਜਿਹੜੇ ਸੀ ਨਹੀਂ ਮੈਂ ਤਾਂ ਦੱਸਦੀ ਨਹੀਂ ਹਾਂ ਸਰ ਕਿ ਉਹ ਮੈਨੂੰ ਕਹਿੰਦੀ ਸੀ ਤੂੰ ਕੰਪਰੋਮਾਈਜ਼ ਕਰ ਲਾ ਆਪਣਾ ਘਰ ਬਣ ਜੂਗਾ ਬਟ ਮੈਂ ਉਹਨੂੰ ਕਿਹਾ ਕਿ ਮੇਰੇ ਖਿਆਲ ਇਹ ਨਹੀਂ ਹੈਗੇ ਮੇਰੀ ਸੋਚ ਇਦਾਂ ਦੀ ਆ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਮੈਂ ਚੰਗਾ ਪੜ੍ਹਨਾ ਚਾਹੁੰਦੀ ਹਾਂ ਤੇ ਮੈਂ ਇਹ ਕੰਮ ਨਹੀਂ ਕਰ ਸਕਦੀ ਤੇ ਇਹਨਾਂ ਨੇ ਨਾ ਮੈਨੂੰ ਸਰ 10x10 ਦੇ ਕਮਰੇ ਚ ਬੰਦ ਕਰਤਾ ਜਿਹਨੂੰ ਇੱਕ ਆਪਾਂ ਪੰਜਾਬ ਚ ਸਟੋਰ ਰੂਮ ਕਹਿ ਲੈਂਦੇ ਜਿੱਥੇ ਆਪਾਂ ਟੁੱਟੀਆਂ ਭੱਜੀਆਂ ਚੀਜ਼ਾਂ ਰੱਖ ਦਿੰਦੇ ਹਾਂ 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 ਇਹਨਾਂ ਨੇ ਮੈਨੂੰ ਉੱਥੇ ਬੰਦ ਕਰਤਾ ਸਰ ਮੇਰਾ ਟੱਟੀ ਮੇਰਾ ਪੋਟੀ ਮੇਰਾ ਸੁਸੂ ਸਾਰਾ ਉੱਥੇ ਹੀ ਹੁੰਦਾ ਸੀਗਾ ਮੈਨੂੰ ਬਾਹਰ ਨਹੀਂ ਕੱਢਦੇ ਸੀਗੇ ਇਹਨਾਂ ਨੇ ਮੈਨੂੰ 15 ਦਿਨ ਭੁੱਖੀ ਰੱਖਿਆ ਸਰ ਉੱਥੇ 15 ਦਿਨ ਉੱਥੇ ਰੱਖਿਆ ਕਿ ਜ਼ਬਰਦਸਤੀ ਕਿ ਜੇ ਤੂੰ ਨਹੀਂ ਮੰਨਦੀ ਕਹਿਣਾ ਸਾਡਾ ਹਾਂਜੀ ਤੇ ਉਹ ਬੰਦੇ ਦਾ ਲੈਣ ਲਈ ਤੇ ਸਾਡੇ ਘਰ ਫੋਨ ਆਉਂਦਾ ਆ ਫੋਨ ਮੇਰਾ ਭਰਾ ਚੁੱਕਦਾ ਆ ਤੇ ਮੇਰਾ ਭਰਾ ਭੰਗੜਾ ਪਾਉਂਦਾ ਵਿਹੜੇ ਚ ਕਹਿੰਦਾ ਅੱਜ ਅੰਕਲ ਆਊਗਾ ਅੰਕਲ ਕਹਿੰਦਾ ਦੂਧ ਦੀ ਛਿੱਟੀ ਤੁਸੀਂ ਘੜ ਕੇ ਰੱਖੋ ਇਹਦਾ ਮਾਸ ਛਿੱਲ ਦੇਣਾ ਅੱਜ ਮੈਂ ਮਾਰ ਮਾਰ ਕੇ ਭਰਾ ਸਗਾ ਕਹਿ ਰਿਹਾ ਭਰਾ ਮੈਂਟਲੀ ਅਪਸੈਟ ਜਾਂ ਭਰਾ ਠੀਕ ਹੈ ਨਾਰਮਲ ਆ ਉਹਨੂੰ ਪੈਸੇ ਚਾਹੀਦੇ ਆ ਸਰ ਬਸ ਜਿਵੇਂ ਮਰਜ਼ੀ ਦੇ ਦੇ ਤੇ ਭਰਾ ਵੀ ਨਸ਼ਾ ਕਰਦਾ ਹੋਊਗਾ ਹਾਂਜੀ ਉਹ ਰਲਿਆ ਹੋਇਆ ਸੀ ਉਹਨਾਂ ਦੇ ਨਾਲ ਤੇ ਮਾਂ ਵੀ ਭੈਣਾ ਵੀ ਹਾਂਜੀ ਮੈਂ ਅੰਦਰ ਬੈਠੀ ਇਹ ਜਿਹੜਾ ਹੱਥ ਇਹਦਾ ਹੱਥ ਕੱਟ ਹੋਇਆ ਸੀ ਸੱਜਾ ਜਾਂ ਖੱਬਾ ਹੱਥ ਕੱਟ ਹੋਇਆ ਬੰਦੇ ਦਾ ਇਹਦਾ ਇਹਦਾ ਸਰ ਸ਼ਾਇਦ ਲੈਫਟ ਵਾਲਾ ਆ ਮੈਂ ਮਸ਼ੀਨ ਕਹਿੰਦਾ ਸੀ ਮੈਂ ਫੋਰਨ ਕੰਮ ਕਰਦਾ ਸੀ ਮੇਰੀ ਮਸ਼ੀਨ ਚ ਆ ਗਿਆ ਸੀ ਹੱਥ ਮਤਲਬ ਪੂਰਾ ਹੱਥ ਕੱਟ ਹੋਇਆ ਆ ਇੱਕ ਹਿੱਸਾ ਹੱਥ ਗੁੱਟ ਤੋਂ ਹਾਂਜੀ ਇਹਨੂੰ ਕੁੰਡਾ ਕਹਿੰਦੇ ਹੋਏ ਸੀ ਇਹਦੇ ਜੋ ਵੀ ਜਾਣਕਾਰ ਆ ਕਿੱਥੋਂ ਦਾ ਬੰਦਾ ਇਹ ਨਾ ਸਰ ਯਾਲੀ ਦਾ ਵਾ ਉੱਥੇ ਲੁਧਿਆਣੇ ਚ ਹੀ ਆ ਪਿੰਡ ਯਾਲੀ ਕਲਾਂ ਰਹਿੰਦਾ ਕਿੱਥੇ ਆਉਣੇ ਇਹ ਉੱਥੇ ਯਾਲੀ ਚ ਹੀ ਰਹਿੰਦਾ ਵਾ ਤੇ ਇਹਨੇ ਨਾ ਸਰ ਮੈਂ ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਹੁਣ ਜੇ ਮੈਂ ਆਪਣੀ ਸਰਵਾਈਵ ਸਟੋਰੀ ਲੈ ਕੇ ਆਈ ਹਾਂ ਤਾਂ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਇਸ ਬੰਦੇ ਨੇ ਮੇਰੇ ਦੋਨੇ ਹੱਥ ਪਿੱਛੇ ਬੰਨ ਕੇ ਮੇਰੇ ਦੋਨੇ ਪੈਰ ਬੰਨ ਕੇ ਇਹਨੇ ਮੈਨੂੰ ਇੰਨਾ ਕੁੱਟਿਆ ਮੇਰੀ ਪਿੱਠ ਤੇ ਸੋਟੀਆਂ ਮਾਰੀਆਂ ਸਰ ਉਹ ਸੋਟੀ ਟੁੱਟ ਗਈ ਮੇਰੇ ਨੀਂਦ ਹੀ ਨਹੀਂ ਪੈ ਗਏ 15 ਦਿਨ ਤੋਂ ਮੈਂ ਭੁੱਖੀ ਸੀਗੀ ਤੇ ਤੁਹਾਡੀ ਮਾਂ ਕੋਲ ਸੀ ਉਹਨੇ ਮੈਨੂੰ ਫੜਿਆ ਹੋਇਆ ਸੀ ਕੋਲ ਮਾਂ ਨੇ ਫੜਿਆ ਹੋਇਆ ਸੀਗਾ ਤੇ ਉਹ ਕਟਾ ਰਹੀ ਸੀਗੀ ਕਿ ਤੂੰ ਇੰਨਾ ਰਿਲੇਸ਼ਨ ਬਣਾ ਇਸ ਬੰਦੇ ਨਾਲ ਸ਼ਰਮ ਚਾਹੀਦੀ ਤੇਰੀ ਮਾਂ ਨੂੰ ਐਸੀ ਬਸ਼ਰਮ ਔਰਤ ਹਾਂਜੀ ਤੇ ਤੇਰੀ ਮਾਂ ਹੈ ਕਿੱਥੇ ਨੋ ਨੋ ਵੀ ਵਿਲ ਟੇਕ ਐਕਸ਼ਨ ਫੌਰਨ ਵੀ ਵਿਲ ਬੀ ਗੋਇੰਗ ਟੇਕ ਐਕਸ਼ਨ ਸਰ ਸਰ ਮੈਂ ਹਲੇ ਵੀ ਡਰ ਜਾਂਦੀ ਹਾਂ ਰਾਤ ਨੂੰ ਪਈ ਜਦੋਂ ਮੈਨੂੰ ਸਭ ਕੁਝ ਚੇਤੇ ਆਉਂਦਾ ਹਲੇ ਤੱਕ ਮੈਂ ਉਹਨਾਂ ਚੀਜ਼ਾਂ ਤੋਂ ਨਿਕਲ ਡੋਂਟ ਵਰੀ ਤੂੰ ਸੇਫ ਹੋਣ ਬੇਟਾ ਤੁਸੀਂ ਜਿੱਥੇ ਹੈ ਸੇਫ ਆ
हां जी, ये कोई अंकल ने, इन्होंने मेनु थोड़ा जा डेटा एंट्री का काम दिता होया, मेनु 10,000 तनखा दे दिंदे आ, खान पीन नु भी दे दिंदे आ, बाकी इन्हां दा चुक जे तुसी करों गए आ, तुहाडी मां ने काम कीता, तुसी फिर करों भज गए ते भज के जाके तुसी किथे चले जांदे आ फिर अपने थोड़ी मां नान की चले गए फिर? मैं नहीं नहीं मैं पहला नान की गई हूं अपने अपने बड़े मामे को। हां हां ओदी लत टूटी हुई है, फोड़ी ना तुरदा आ। हां ते मेनू याद है जब मैं छोटी सी थी, मेरे वास्ते साइकिल लेके आया सी, छोटा साइकिल हुंदा ना बच्चियां वास्ते। हां ठीक है ठीक है। मेनू लग्या, मेनू लग्या वो मेरा मामा मेनू बहुत प्यार करदा, मैं ओदे कोल गई सब तो पहला। ओके। ਉਹ ਮੈਨੂੰ ਕਹਿੰਦਾ ਤੂੰ ਇੱਥੇ ਆਈ ਹੈ, ਇੱਥੇ ਤੇਰੀ ਇਹ ਮਾਂ ਆ ਗਈ ਨਾ, ਉਹਨੇ ਉਹਨੇ ਮੇਰੀ ਦੂਜੀ ਲੱਤ ਵੀ ਤੋੜ ਦੇਣੀ ਹੈ, ਕਿਉਂਕਿ ਮੇਰੀ ਮਾਂ ਦੀ ਨਾ ਗੁੰਡਿਆਂ ਗੰਡਿਆਂ ਨਾਲ ਬਹੁਤ ਦੋਸਤ ਸੀ, ਉਹ ਮਤਲਬ ਗਲਤ ਮਨ, ਉਹ ਬਹੁਤ ਡਰਦੇ ਆ ਉਹ ਤੋਂ ਸਾਰੇ। ਤੇ ਮਾਂ ਜਿਹੜੀ ਆ ਕਰਮਜੀਤ ਕੌਰ, ਜਾਣੀ ਕਿ ਜੇ ਮੈਂ ਕਹਿ ਦਵਾਂ ਤੈਨੂੰ ਮਾਇੰਡ ਨੀ ਗਾ ਕਿ ਤੇਰੀ ਮਾਂ ਦੇ ਜਿਹੜੇ ਲੱਛਣ ਆ ਉਹ ਠੀਕ ਨਹੀਂ ਹੈ। ਨਹੀਂ ਜੀ ਬਿਲਕੁਲ ਠੀਕ ਨਹੀਂ ਆ, ਤੁਸੀਂ ਕਹਿ ਸਕਦੇ ਹੋ। संबंध बना सकदा, मां दे भी संबंध बने आ ते कुड़ियां दे भी बनाते ने। हां जी सर, फादर नूं मैं दस्सिया सीगा, इस लई मेरे ते होर लगन लग गए सी उस बारे। अच्छा, फादर ने कुछ नहीं किया फिर? नहीं, फादर ने मेनू भी कुटिया, पहला मेनू कुटिया, उन्होंने बहुत ड्रिंक की हुई सी, उन्होंने मेनू कुटना शुरू कर दिता, कहने कदों तो हो रहा वा। मैं मेरी नॉलेज जदों आया मैं थोनू दसदा, फिर मेरे फादर ने पूरी पंचायत सामने मेरी मम्मी नू बहुत कुटिया सीगा, इवन मेरे फादर नू पुलिस भी फड़ के लैके गई सी, उस तो बाद मेरे फादर नू पुलिस ने फड़ लिया। मेरी मां ने मैनू इको गल कही सी भी अपने दिन गिनने शुरू कर दियो। ए मां ने कही है, मां ने एक आदमी बगाना रख लिया जिन नाल उन्होंने दोस्ती पा ली, यानी कि एक किस्म का उन्हें दूजा आदमी बना लिया, अपना हसबेंड बना लिया, किस्म का उन्हें प्यार कर लग पी। हां जी मैनू कहंदी अपने दिन, और फिर मैं जदों मामा कोल गई हां, मामा मैनू फरीदकोट लै गया सर, आपां जिहड़ी गल करदे सी, नानके गई मैनू फरीदकोट लै गया। जिहड़ा बंदा ए वाली दा है, दा नां की है, जिहड़ा हत्थ है नहीं है, नां की दा? असीं तां सर सिद्धू अंकल कहंदे हुंदे सीगे, पूरा नाम मैनू वी नहीं पता, क्योंकि मैं उहनूं कदे, मैं उस च कोई इंटरस्ट लिया ही नहीं सी कदे, मैं उह जदों वी आउंदा सी मैं अंदर स्टेट बन जांदा। फोटो वगैरा है कोई? ਨਹੀਂ ਸਰ, ਉਸ ਟਾਈਮ ਮੇਰੇ ਕੋਲ ਫੋਨ ਵੀ ਨਹੀਂ ਸੀਗਾ, ਮੈਂ ਤਾਂ ਆ ਜਿਹੜਾ ਫੋਨ ਹੁਣ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇਹ ਵੀ 1 ਸਾਲ ਪਹਿਲਾਂ ਲਿਆ। ਬਾਹਰਲੇ ਦੇਸ਼ ਵਿੱਚ, ਕੈਨੇਡਾ ਵਿੱਚੋਂ ਆਇਆ ਹੋਇਆ ਸੀ? ਇਹ ਕਹਿੰਦਾ ਹੁੰਦਾ ਸੀ ਕਿ ਮੈਂ ਵੈਨਕੂਵਰ ਤੋਂ ਆਇਆ, ਬੀਸੀ ਤੋਂ ਆਇਆ, ਬੀਸੀ ਤੋਂ ਆਇਆ ਕਰਨਾ ਹੁੰਦਾ। ਨਹੀਂ, ਇਹ ਕਿੰਨੀ ਉਮਰ ਦਾ ਸੀ ਉਸ ਟਾਈਮ? ਸਰ ਇਹਦੀ ਉਮਰ ਹੋਊਗੀ ਘੱਟੋ ਘੱਟ 50 ਸਾਲ। 50 ਸਾਲ ਸੀ, ਮਤਲਬ ਕਿੱਦਾਂ ਕਲੀਨ ਸ਼ੇਪ ਸੀਗਾ, ਦਾੜੀ ਰੱਖੀ ਸੀ, ਕਿੱਡਾ ਸੀ, ਮੋਟਾ ਸੀ, ਪਤਲਾ ਸੀ? ਸਰ ਦਾੜੀ ਰੱਖੀ ਸੀ, ਜਿਵੇਂ ਮੇਰੀ ਹਾਈਟ 5'5" ਆ, ਉਹਦੀ ਹਾਈਟ ਹਾਰਡਲੀ 5 ਹੋਣੀ ਆ। ਛੋਟੇ ਕੱਦ ਦਾ ਸੀ, ਪਤਲਾ ਸੀਗਾ, ਢਿੱਡ ਨਿਕਲਿਆ ਹੋਇਆ ਸੀ ਸਰ ਉਹਦਾ। 55 ਸਾਲ ਦਾ ਵਿਆਹ ਹੋਇਆ ਸੀ, ਤੈਨੂੰ ਕੁਛ ਨੀ ਪਤਾ ਉਹਦੇ ਬਾਰੇ? ਹਾਂਜੀ ਮੈਨੂੰ ਇੰਨਾ ਪਤਾ ਵੀ ਉਹਦੇ ਦੋ, ਇੱਕ ਮੁੰਡਾ ਤੇ ਇੱਕ ਕੁੜੀ ਸੀਗੇ, ਤੇ ਉਹਦੇ ਮੁੰਡੇ ਦਾ ਨਾਮ ਵਿਕਰਮਜੀਤ ਆ। ਤੂੰ ਮੁੰਡਾ ਕਿੱਥੇ ਰਹਿੰਦਾ ਆ? ਉਹ ਫੋਰਨ ਆ ਸ਼ਾਇਦ, ਮੈਨੂੰ ਨੀ ਪਤਾ ਜਿੱਥੇ ਤੱਕ ਮੈਨੂੰ। ਉਹਦੀ ਵਾਈਫ ਕਿੱਥੇ ਰਹਿੰਦੀ ਆ? ਉਹ ਉੱਥੇ ਰਹਿੰਦੀ ਆ ਯਾਲੀ। ਤੇ ਹੁਣ ਇਹ ਆਪ ਰਹਿੰਦਾ ਹੈ ਯਾਲੀ? ਹੈਲੋ, ਇਹ ਹੁਣ ਆਲੀ ਰਹਿੰਦਾ ਸਿੱਧੂ ਬੰਦਾ ਜਿਹੜਾ ਆ, ਰਹਿੰਦਾ ਹੁਣ ਉੱਥੇ ਆਪਣੇ ਪਿੰਡ ਰਹਿੰਦਾ ਆਲੀ? ਸਰ 5 ਸਾਲ ਤੋਂ ਮੇਰਾ ਕੋਈ ਕਨੈਕਟ ਨਹੀਂ ਮੈਨੂੰ, ਉਸ ਤੋਂ ਬਾਅਦ ਪਤਾ ਨਹੀਂ, ਜਾਂਦਾ ਵੀ ਹੈ, ਮਰ ਗਿਆ ਜਾਂ ਉਹਦੇ ਕੀੜੇ ਪੈ ਗਏ ਪਤਾ ਨਹੀਂ, ਮੈਂ ਤਾਂ ਰੋਜ਼ ਬਸ। ਇਹ ਮਤਲਬ ਤੁਹਾਡੇ ਘਰ ਵਿੱਚ ਇਹ ਰਾਤ ਨੂੰ ਆਉਂਦਾ ਸੀ, ਜਿਸ ਦਿਨ ਆਉਂਦਾ ਸੀ, ਜੇ ਸ਼ਰੇ ਆਉਂਦਾ ਸੀ, ਜਦੋਂ ਮਰਜ਼ੀ ਆ ਜਾਂਦਾ ਸੀ? ਜਦੋਂ ਮੇਰੇ ਡੈਡੀ ਨੂੰ ਜੇਲ੍ਹ ਹੋ ਗਈ ਸੀ ਜਾਂ ਮੇਰੇ ਮਤਲਬ ਪਤਾ ਲੱਗ ਗਿਆ ਸੀਗਾ ਸਭ ਕੁਛ, ਉਹ ਤਾਂ ਸ਼ਰੇਆਮ ਹੋ ਗਿਆ ਸੀ, ਫਿਰ ਤਾਂ ਕੋਈ ਟਾਈਮ ਨਹੀਂ ਦੇਖਦਾ ਸੀਗਾ ਮੇਰੇ, ਮੈਨੂੰ ਕੁੱਟਣ ਵੀ ਆਉਂਦਾ ਸੀ, ਮਾਰਨ ਵੀ ਆਉਂਦਾ ਸੀ, ਬਟ ਉਹ ਜੇਲ੍ਹ ਇਹਨੂੰ ਕਾਹਤੋਂ ਹੋਈ ਸੀਗੀ? ਤੁਹਾਡੀ ਮੰਮੀ ਨੇ ਕਰਾਤੀ ਜੇਲ੍ਹ ਕਿ ਮੈਨੂੰ ਕੁੱਟਦਾ ਮਾਰਦਾ? ਹਾਂਜੀ ਹਾਂਜੀ, ਕਹਿੰਦੇ ਵੀ ਮੈਨੂੰ ਫਿਜ਼ੀਕਲੀ ਅਬਿਊਜ਼ ਕਰਦਾ ਆ, ਮਤਲਬ ਮੈਨੂੰ। ਤੁਹਾਡੀ ਡੈਡੀ ਨੂੰ ਜੇਲ੍ਹ ਹੋ ਗਈ, ਜੇਲ੍ਹ 'ਚ ਕਿੰਨਾ ਚਿਰ ਰਿਹਾ ਡੈਡੀ ਤੁਹਾਡਾ? ਡੈਡੀ ਨੂੰ, ਕਿਉਂਕਿ ਮੰਮੀ ਦਾ ਸਿਰ ਪਾਟ ਗਿਆ ਸੀਗਾ, ਫਿਰ ਡੈਡੀ ਰਹੇ ਸੀਗੇ 6 ਮਹੀਨੇ ਜੇਲ੍ਹ 'ਚ। ਉਹ ਤੁਹਾਡੇ ਡੈਡੀ ਨੇ ਇੰਨਾ ਕੁੱਟਿਆ ਔਰ ਸਿਰ ਪਾੜ ਦਿੱਤਾ, ਕਿਉਂਕਿ ਆਦਮੀ ਬਰਦਾਸ਼ਤ ਨਹੀਂ ਕਰ ਸਕਦਾ ਕਿ 4 ਬੱਚੇ ਨੇ ਮੇਰੇ ਔਰ ਬੱਚੇ ਜਿਹੜੇ ਨੇ ਇਹ ਮੰਮੀ ਤੇਰੀ ਕਿਉਂ ਬਾਹਰਲੇ ਬਗਾਨੇ ਨਾਲ ਰਿਲੇਸ਼ਨ ਰੱਖਦੀ ਆ, ਤੇ ਤੇਰੀ ਮੰਮੀ ਫਿਰ ਉਸ ਬੰਦੇ ਨਾਲ ਬਾਹਰ ਚੱਲ ਜਾਂਦੀ ਸੀ ਆਮ ਗੱਡੀ 'ਚ, ਉਹਦੇ 'ਚ ਕਾਰ 'ਚ ਸਕੂਟਰ ਜੋ ਵੀ ਸੀਗਾ ਉਹਦੇ ਨਾਲ? ਹਾਂਜੀ ਕਾਰ ਸੀਗੀ ਉਹਦੇ ਕੋਲ ਉਸ ਟਾਈਮ, ਫੋਰਡ ਆਈਕੋਨ ਗੱਡੀ ਸੀ ਉਹਦੇ ਕੋਲ। ਅੱਛਾ, ਉਹਦੇ ਵਿੱਚ ਬਿਠਾ ਕੇ ਉਹਨੂੰ ਲੈ ਜਾਂਦਾ ਸੀਗਾ, ਤੇ ਨਾਲ ਤੇਰੀਆਂ ਭੈਣਾਂ ਵੀ ਚੱਲ ਜਾਂਦੀਆਂ ਸੀਗੀਆਂ? ਹਾਂਜੀ, ਈਵਨ ਮੇਰੀ ਮੰਮੀ ਨੇ ਤਾਂ ਮੇਰੇ ਡੈਡੀ ਨੂੰ ਇਹ ਕਿਹਾ ਹੋਇਆ ਸੀ ਵੀ ਉਹ ਉਹਦੇ ਮੰਮੀ ਦੇ ਮਾਮੇ ਦਾ ਮੁੰਡਾ ਆ। ਅੱਛਾ, ਮੰਮੀ ਨਹੀਂ, ਮੰਮੀ ਨੇ ਤੁਹਾਡੇ ਡੈਡੀ ਨੂੰ ਪਤਾ ਨਹੀਂ ਕਿ ਇੰਨੇ ਸਾਲਾਂ ਤੋਂ ਪਹਿਲਾਂ ਕਦੇ ਆਇਆ ਤਾਂ ਹੁਣ ਕਿੱਥੇ ਮਾਮੇ ਦਾ ਮੁੰਡਾ ਬਣ ਗਿਆ?
एक्चुअली ना मेरी मम्मी के कुछ रिश्तेदार ना उधर रहते हैं बॉम्बे साइड। ओके मेरे डैडी मैं लगता सी शायद वो नहीं क्योंकि डैडी उन्होंने कभी मिले नहीं। ओ आई सी उन्होंने ये सोचा पहला ते तेरी भैन भी कद उस आदमी गई कि सर तेरिया भैन भी उस गड्डी बह के कद कलिया गई कलिया भैन तेरे को लेके गया कद नहीं सर मम्मी नी गई ने जिनी बार भी गई ने। तू श्योर है कि तेरी मां ने अपनी दूजिया धीया दे नाल भी रिलेशन बनाता उन्हां दा सर श्योर की हुण जे तुसी मेरे अलावा भी जिवें हुण मैं तुहानूं दस रही हां ना मेरे जे अपना शो मेरे पिंड दे लोक देखदे होणगे उह सारा कुछ समझदे होणगे किन्हां दी कुड़ी आ ते कौण गल कर रिहा वा ते उह तुहानूं मतलब हुण जे तुसी पता भी करवाणा ना तुहानूं शरेआम दस देणगे कि हां इक कुड़ी इन्हां दी चली गई सी उह वधिया हो गया निकल गई इत्थों चली गई नरक चो आही कुछ हुंदा है। बेटा आओ मैनू गल बकरी पाओ बेटा मैं बहुत दुख सुन रहा तेरी धी राणी है और डोंट क्राई आई हेल्प यू आउट साडी कम्यूनिटी हेल्प करेगी बेटा तू सच बोलना और सच दस रही है तू अपनी माँ की करतूतता दस रही है तेरी माँ दी गल्लां नूं मैं करतूतता कहवां कालिया करतूतता कहवां जा की कहां जो थोड़ा दिल करता सर तुसी वो कह सकते हो क्योंकि मेरा तो उससे दिन ही रिश्ता खत्म हो गया जो उन्हें मैंने बगांदे बंदे अगे सुटा सी तेरी माँ कहती तू इन्हें रस्ता बना ला शर्म चाहिए तेरी माँ तेरी माँ हम कि आहो तो सर मैं थोड़ा जा रिश्तेदार तो पता लग गया उन्हें एक शहर च कोठी खरीद ली है खुद की एक पिंड च पता नहीं हम शहर वाली कोठी च रही है पिंड रही है मैं कुछ नॉलेज नहीं कोई नंबर वगैरह भी नहीं गा नंबर ते मैं एक बार सर उन्होंने कॉन्टेक्ट किया तुसी पुलिस नु रिपोर्ट की अपनी माँ की के मेरी माँ ने मेनू कुटिया कटाया सर पुलिस वाला भी उन्होंने बल दे ही पुलिस वाले भी वो मैं तुम दसी आनी उन्होंने सर्कल पूरा कैम करके रखा हुआ नो डोंट वरी डोंट वरी डोंट वरी डोंट वरी वी विल टेक इशू हुण प्रॉब्लम ये है कि थानू कुटिया जो कुटिया लाशा पी रिपोर्ट उदो नहीं सी की क्योंकि वो मार्क वगैरह है नहीं गे फिजिकली इनू प्रूव करना बहुत औखा होना मैनू भी हाँ जी क्योंकि सर उदो मेरे को फोन भी नहीं हुंदा सीगा मेरे को कीपैड वाला फोन मेरे को कोई फोन नहीं एनी वी असीं लोकां नूं पुछदे हां कि इहदा हल की कीता जावे असीं इहनूं ढुकवीं सजा दिवाईए थोड़ी मां नूं तां टुंडे नूं सजा तुहाडे भरा नूं सजा दिवाईए सुनो लेटर भी होनी चाहिए सर मामे नूं भी होनी चाहिए उहनूं बेच आया सी फरीदकोट 10,000 च इंसीडेंट हुए सो गुड्डी ओदा प्लीज गल इन्हां नूं भाजी नूं अपडेट कर दिओ सो विचों विचों जो दसी जावांगे तां तुहाडी स्टोरी इनकम्प्लीट रहि जूगी ओके नहीं दसो कि तुसी फिर चले जांदे आ मैं ओही दस रही हां क्योंकि अंकल फिर थोड़ा समझाउण लग गए सी मैं चुप हो गई सी ओह ना मैं मामा जी कोल गई सी ते उन्होंने ना मतलब मैनू कहंदे वी तैनूं मैं फरीदकोट छड्ड आउणा उत्थे मतलब मेरी रिश्तेदारी च कोई हैगा अगे दी अगे तेरी मामी दे ओह तैनूं रख लैणगे वधिया रखणगे तैनूं ओके इह ना मैनूं ਇਹ ਮੈਨੂੰ ਉੱਥੇ ਲੈ ਗਿਆ ਉੱਥੇ ਇੱਕ ਕੁੜੀ ਬੈਠੀ ਸੀ ਤੇ ਇੱਕ ਮਾਂ ਬੈਠੀ ਸੀ ਕੁੜੀ ਸੇਮ ਮੇਰੀ ਏਜ ਦੀ ਸੀ 16-18 ਸਾਲ ਦੀ ਉਸ ਟਾਈਮ ਠੀਕ ਹੈ ਤੇ ਉਹਨਾਂ ਨੇ ਕੀ ਕੀਤਾ ਇਹ ਥੋੜੀ ਦੇਰ ਬਾਅਦ ਉੱਥੋਂ ਖਿਸਕ ਗਿਆ ਮੈਂ ਕਿਹਾ ਮਾਮਾ ਜੀ ਤੁਸੀਂ ਕਿੱਥੇ ਚੱਲੇ ਹੋ ਮੈਂ ਰੋਣ ਲੱਗ ਗਈ ਮੈਂ ਕਿਹਾ ਤੁਸੀਂ ਮੈਨੂੰ ਇਹਨਾਂ ਕੋਲ ਛੱਡ ਕਹਿੰਦੇ ਨਹੀਂ ਤੇਰਾ ਜੀ ਲੱਗ ਗਿਆ ਨਾ ਕੁੜੀ ਦੇਖ ਲੈ ਤੇਰੇ ਵਰਗੀ ਹੈ ਤੁਸੀਂ ਜੀ ਲਾ ਲੈਣਾ ਤੁਸੀਂ ਮੈਂ ਆਉਣਾ ਫਿਰ ਉਹ 10,000 ਰੁਪਇਆ ਉਹਨਾਂ ਤੋਂ ਲੈ ਕੇ ਗੱਡੀ ਚੜ ਗਿਆ ਉੱਥੋਂ ਆਓ ਤੇ ਹਾਂਜੀ ਉਹਨਾਂ ਦਾ ਕੋਈ ਮੁੰਡਾ ਮਨੀਲਾ ਸੀਗਾ ਉਹ ਦਿਮਾਗ ਤੋਂ ਦਿਮਾਗ ਚ ਉਹਦੇ ਫਰਕ ਸੀ ਉਹ ਲੋਕਾਂ ਦੇ ਦੰਦੀਆਂ ਵੜਦਾ ਹੁੰਦਾ ਸੀਗਾ ਏਦਾਂ ਥੋੜਾ ਜਿਹਾ ਇਲਾਜ ਕਰਾ ਕੇ ਉਹਨਾਂ ਨੇ ਮਨੀਲਾ ਭੇਜਿਆ ਸੀ ਉਹ ਸੋਚਦੇ ਸੀ ਵੀ ਅਸੀਂ ਉਹ ਮੁੰਡੇ ਨਾਲ ਇਹਨੂੰ ਵਿਆਹ ਦਾ ਦੁੱਲਾ ਰੱਖ ਲਾਂਗੇ ਮਤਲਬ ਕਿ ਤੇਰਾ ਮਾਮਾ ਤੇ $10,000 ਚ 10,000 ਰੁਪਏ ਤੇ ਵੇਚ ਆਇਆ ਹਾਂਜੀ ਇਹ ਵੇਚਿਆ ਜੇ ਕਿਹੜੇ ਪਿੰਡ ਵਿੱਚ ਵੇਚੇ ਤੈਨੂੰ ਫਰੀਦਕੋਟ ਸਰ ਫਰੀਦਕੋਟ ਕਿਹੜਾ ਪਿੰਡ ਸੀਗਾ ਫਰੀਦਕੋਟ ਮੇਨ ਹੀ ਸੀਗਾ ਸਰ ਮੇਨ ਫਰੀਦਕੋਟ ਉਹ ਪਤਾ ਬੰਦਾ ਨਾਂ ਕੀ ਉਹਨਾਂ ਦਾ ਉਹਨਾਂ ਦਾ ਨਾਮ ਸਰ ਮੈਨੂੰ ਥੋੜਾ ਥੋੜਾ ਯਾਦ ਆ ਸੁਖਚੈਨ ਸੀਗਾ ਉਸ ਮੁੰਡੇ ਦਾ ਨਾਮ ਯਾਦ ਆ ਮੈਨੂੰ ਕਿਉਂਕਿ ਉਹ ਘਰੇ ਫੋਨ ਤੇ ਲੇਡੀ ਉਹਦੇ ਨਾਲ ਗੱਲ ਕਰ ਰਹੀ ਸੀਗੀ ਉਹ ਆ ਗਈ ਆ ਉਹ ਇੱਥੇ ਛੱਡ ਗਿਆ ਉਹਨੂੰ ਇੱਦਾਂ ਇੱਦਾਂ ਕਰਕੇ ਤੇ ਉਹਨਾਂ ਦਾ ਵਿਆਹ ਕਰਨਾ ਚਾਹ ਰਹੇ ਸਰ ਅੱਛਾ ਉਸ ਤੋਂ ਬਾਅਦ ਫਿਰ ਕੀ ਹੁੰਦਾ ਤੁਸੀਂ ਫਿਰ ਉੱਥੋਂ ਵੀ ਭੱਜ ਜਾਂਦੇ ਆ ਉੱਥੋਂ ਸਰ ਇੱਦਾਂ ਹੋਇਆ ਕਿ ਉਹ ਜਦੋਂ ਕੁੜੀ ਦਾ ਡੈਡ ਆਏ ਨਾ ਲੇਬਰ ਕਰਕੇ ਉਹ ਥੋੜਾ ਲੇਬਰ ਪਤਾ ਨਹੀਂ ਕਿੱਥੋਂ ਆਏ ਸੀ ਉਹ ਕੰਮ ਤੋਂ ਉਹ 5 ਵਜੇ ਸੀ ਸ਼ਾਮ ਦੇ ਮੈਂ ਉਹਨਾਂ ਨੂੰ ਕਿਹਾ ਮੈਂ ਅੰਕਲ ਤੁਹਾਡੇ ਕੋਲ 100 ਰੁਪਏ ਹੈਗੇ ਆ ਉਹਨਾਂ ਨੂੰ ਲੱਗਿਆ ਮੈਂ ਉਹਨਾਂ ਦੀ ਕੁੜੀ ਦੀ ਕਲਾਸਮੇਟ ਆ ਉਹਨਾਂ ਪੜ੍ਹਦੀ ਹਾਂ ਉਹਨਾਂ ਨੇ ਮੈਨੂੰ ਇਮੀਡੀਏਟ 100 ਰੁਪਏ ਕੱਢ ਕੇ ਦੇਤੇ ਵਿਦਆਊਟ ਐਨੀ ਕੁਐਸਚਨਿੰਗ ਕਿਉਂਕਿ ਮੇ ਬੀ ਉਸ ਟਾਈਮ ਉਹਨਾਂ ਅੰਦਰ ਰੱਬ ਸੀਗਾ ਜੋ ਮਰਜ਼ੀ ਲਾ ਲਓ ਮੈਨੂੰ ਤਾਂ 100 ਰੁਪਏ ਲੈ ਕੇ ਨੰਗੇ ਪੈਰੀ ਮੇਰੇ ਸਿਰ ਤੇ ਚੁੰਨੀ ਨਹੀਂ ਮੈਂ ਬਸ ਚੜਿਆ ਹੀ ਹਾਂ
ਤੁਸੀਂ ਬਸ ਚੜੇ ਪੈਰੀ ਤੁਹਾਡੇ ਕੁਛ ਨਹੀਂ ਸੀਗਾ ਹਾਂਜੀ ਮੈਂ ਈਵਨ ਮੇਰੇ ਦੁਪੱਟਾ ਵੀ ਨਹੀਂ ਸੀਗਾ ਮੇਰੇ ਸਲਵਾਰ ਸੂਟ ਪਾਇਆ ਹੋਇਆ ਸੀ ਕੰਡਕਟਰ ਮੇਰੀ ਕੰਡੀਸ਼ਨ ਨੂੰ ਦੇਖ ਕੇ ਕਹਿੰਦਾ ਵੀ ਕੋਈ ਪ੍ਰੋਬਲਮ ਹੈ ਮੈਂ ਕਿਹਾ ਹਾਂਜੀ ਮੈਂ ਕਿਹਾ ਮੇਰੇ ਕੋਲ ਬਸ 100 ਰੁਪਿਆ ਮੈਨੂੰ ਕਿਸੇ ਤਰ੍ਹਾਂ ਲੁਧਿਆਣਾ ਪਹੁੰਚਾ ਦਿਓ ਕਿਉਂਕਿ ਉਸ ਟਾਈਮ ਮੇਰਾ ਸਰ ਗਿਆ ਸੀਗਾ ਬਟ ਉਹਨੇ ਮੇਰੇ ਤੋਂ ਕਿਰਾਇਆ ਨਹੀਂ ਲਿਆ ਉਹ ਕਹਿੰਦਾ ਕੋਈ ਨਹੀਂ ਤੂੰ ਬਹੁਤ ਛੋਟੀ ਆ ਮੇਰੀ ਛੋਟੀ ਭੈਣ ਲੱਗੀ ਆ ਜਿੱਥੇ ਤੂੰ ਜਾਣਾ ਮੈਂ ਤੈਨੂੰ ਉੱਥੇ ਲਾਊਂਗਾ ਓਕੇ ਫਿਰ ਚੱਪਲਾਂ ਵੀ ਹੈ ਨਹੀਂ ਸੀ ਪੈਰੀ ਔਰ ਗਰਮੀ ਸੀ ਜਾਂ ਸਿਆਲ ਸੀ ਸਰ ਸਿਆਲਾਂ ਦੀ ਰੁੱਤ ਸੀਗੀ ਸਿਆਲਾਂ ਦੀ ਕਿਹੜਾ ਮਹੀਨਾ ਸੀਗਾ ਦਸੰਬਰ ਦਾ ਧੁੰਦ ਪੈ ਰਹੀ ਸੀ ਮੇਰੇ ਉਹ ਮੈਂ ਚੱਪਲਾਂ ਵੀ ਨਹੀਂ ਸੀ ਕੋਈ ਕੋਟੀ ਸਵੈਟਰ ਵੀ ਨਹੀਂ ਸੀਗਾ ਕੁਛ ਨਹੀਂ ਸੀਗਾ ਸਰ ਮੇਰੇ ਹੱਥ ਅੱਛਾ ਲੁਧਿਆਣੇ ਫਿਰ ਤੁਸੀਂ ਕਾਹਤੋਂ ਗਏ ਬੇਟਾ ਲੁਧਿਆਣੇ ਮੈਂ ਇਸ ਲਈ ਗਈ ਸੀ ਕਿਉਂਕਿ ਜਦੋਂ ਨਾ ਮੈਂ ਸਕੂਲ ਪੜ੍ਹਦੀ ਸੀ ਨਾ ਉੱਥੇ ਨਾ ਇੱਕ ਸਾਡੇ ਸਕੂਲ 'ਚ ਮੈਡਮ ਆਉਂਦੀ ਹੁੰਦੀ ਸੀਗੀ ਉਹਦਾ ਨਾ ਲੁਧਿਆਣੇ ਪੀਜੀ ਸੀਗਾ ਉਹ ਸਾਡੇ ਉੱਥੇ ਮੈਡਮਾਂ ਨਾਲ ਉਹਦੀ ਕਾਫੀ ਬਣਦੀ ਸੀ ਉਹ ਮੈਡਮ ਬਹੁਤ ਚੰਗੀ ਸੀਗੀ ਮੈਨੂੰ ਥੋੜਾ ਯਾਦ ਸੀਗਾ ਕਿ ਉਹਨਾਂ ਦਾ ਪਿੱਛੇ ਲੁਧਿਆਣੇ ਨਾ ਇੱਕ ਘੁਮਾਰ ਮੰਡੀ ਇਲਾਕਾ ਆ ਉਹ ਲੁਧਿਆਣੇ ਦੇ ਵਿੱਚ ਉੱਥੇ ਉਹਨਾਂ ਦਾ ਪੀਜੀ ਆ ਮੈਨੂੰ ਇੰਨਾ ਯਾਦ ਸੀਗਾ ਉਹ ਮੈਡਮ ਮੈਂ ਕਿਸੇ ਤਰ੍ਹਾਂ ਮਤਲਬ ਪੁੱਛ ਪੁਛਾ ਕੇ ਉਹ ਮੈਡਮ ਕੋਲ ਪਹੁੰਚ ਗਈ ਸੀ ਮੈਂ ਤੇ ਮੈਂ ਉਹਨਾਂ ਨੂੰ ਕਿਹਾ ਮੈਮ ਵੀ ਮੈਨੂੰ ਮੈਨੂੰ ਇੱਥੇ ਰੱਖ ਲਓ ਮੇਰੀ ਇੱਜ਼ਤ ਨੂੰ ਖਤਰਾ ਆ ਮਤਲਬ ਮੈਂ ਉਹਨਾਂ ਨੂੰ ਥੋੜਾ ਬਹੁਤ ਦੱਸਤਾ ਸੀਗਾ ਤੇ ਮੈਂ ਉਹਨਾਂ ਨੂੰ ਇਹ ਵੀ ਕਹਿਤਾ ਸੀਗਾ ਕਿ ਮੈਮ ਮੈਂ ਜੋਬ ਲੱਭ ਲੂੰਗੀ ਮੈਂ ਤੁਹਾਡਾ ਰੈਂਟ ਸਭ ਕੁਛ ਪੇ ਕਰੂੰਗੀ ਬਟ ਪਲੀਜ਼ ਫਿਲਹਾਲ ਮੈਨੂੰ ਰੱਖ ਲਓ ਮੈਂ ਪਿਛਲੇ 5-6 ਦਿਨਾਂ ਤੋਂ ਕੁਛ ਨੀ ਖਾਤਾ ਮੇਰੇ ਪੈਰਾਂ 'ਚ ਚੱਪਲਾਂ ਨੀ ਹੈਗੀਆਂ ਪਲੀਜ਼ ਮੈਨੂੰ ਰੱਖ ਲਓ ਉਹਨੇ ਮੈਨੂੰ ਗਲਵੱਕੜੀ 'ਚ ਲਿਆ ਉਹਨੇ ਮੈਨੂੰ ਰੱਖਿਆ ਉੱਥੇ ਤੇ ਮੈਨੂੰ ਉਹਨੇ ਜੋਬ ਤੇ ਵੀ ਲਵਾਇਆ ਇੱਕ ਬ੍ਰਾਂਡ ਆ ਮੇਰਾ ਨਾਮ ਨੀ ਲਊਂਗੀ ਕਾਫੀ ਵੱਡਾ ਇਟਾਲੀਅਨ ਬ੍ਰਾਂਡ ਆ ਉਹਦੇ ਅੰਦਰ ਉਹਨੇ ਮੈਨੂੰ ਜੁੱਤੀਆਂ ਦੇ ਜਿਵੇਂ ਆਪਾਂ ਕਿਸੇ ਨੂੰ ਜੁੱਤੀਆਂ ਪਹਿਨਾਉਣੀਆਂ ਪਰਸ ਦਿਖਾਉਣੇ ਏਦਾਂ ਉਹਨੇ ਮੈਨੂੰ ਬ੍ਰਾਂਡ ਦੇ ਵਿੱਚ ਕੰਮ ਤੇ ਲਗਾਇਆ ਸ਼ੋਰੂਮ ਵਿੱਚ ਤੁਹਾਨੂੰ ਕੰਮ ਲੈ ਕੇ ਦੇ ਦਿੱਤਾ ਮੈਂ ਸਮਝ ਗਿਆ ਅੱਛਾ ਉਸ ਤੋਂ ਬਾਅਦ ਤੁਸੀਂ ਵੀ ਉਹ ਤੋਂ ਕਿੰਨਾ ਸਮਾਂ ਉੱਥੇ ਰਹੇ ਫਿਰ ਸਰ ਮੈਂ ਉੱਥੇ ਜੋਬ ਕਰਦੀ ਸੀ ਇੱਕ ਦਿਨ ਮੇਰੇ ਬ੍ਰਦਰ ਨੇ ਮੈਨੂੰ ਉੱਥੇ ਦੇਖ ਲਿਆ ਜੋਬ ਕਰਦੇ ਹੋਏ ਓਕੇ ਉੱਥੇ ਉਹਨੇ ਮੈਨੂੰ ਫੋਲੋ ਕਰਵਾਉਣਾ ਮੁੰਡਿਆਂ ਤੋਂ ਫੋਲੋ ਕਰਵਾਉਣਾ ਲਾਈਕ ਮੈਨੂੰ ਇੱਕ ਵਾਰੀ ਦੋ ਬੰਦਿਆਂ ਨੇ ਜ਼ਬਰਦਸਤੀ ਗੱਡੀ 'ਚ ਵੀ ਸੁੱਟਣ ਦੀ ਕੋਸ਼ਿਸ਼ ਕੀਤੀ ਚੱਕ ਕੇ ਤੇ ਜੋਬ ਤੋਂ ਵਾਪਸ ਆ ਰਹੀ ਸੀ ਮੈਂ ਓ ਮਾਈ ਗੋਡ ਓਕੇ ਫਿਰ ਕੀ ਹੋਇਆ ਬੇਟਾ ਫਿਰ ਸਰ ਮੈਂ ਮੈਮ ਨੂੰ ਕਿਹਾ ਮੈਂ ਕਿਹਾ ਮੈਮ ਵੀ ਏਦਾਂ ਏਦਾਂ ਹੋ ਰਿਹਾ ਮੇਰੇ ਨਾਲ ਮੇਰੇ ਕੋਲ ਉਦੋਂ ਇੰਨੇ ਪੈਸੇ ਵੀ ਨਹੀਂ ਜੁੜਦੇ ਸੀ ਕਿਉਂਕਿ ਜੋਬ ਤੋਂ ਮੈਨੂੰ ਕੁਛ ਖਾਸ ਨਹੀਂ ਮਿਲਦਾ ਸੀ ਕਿਉਂਕਿ ਉੱਥੇ ਏਦਾਂ ਸੀਗਾ ਵੀ ਜੇ ਸੇਲ ਹੁੰਦੀ ਸੀ ਤਾਂ ਹੀ ਉਹ ਤੁਹਾਨੂੰ ਕਮਿਸ਼ਨ ਦਿੰਦੇ ਸੀਗੇ ਆਈ ਅੰਡਰਸਟੈਂਡ ਸੋ ਬੇਟਾ ਜੋ ਤੁਸੀਂ ਕਹਿ ਰਹੇ ਤੁਸੀਂ ਆਪਣੇ ਬਿਹਾਫ ਤੇ ਕਹਿ ਰਹੇ ਸਾਡੇ ਚੈਨਲ ਦਾ ਸਹਿਮਤ ਹੋਣਾ ਨਾ ਹੋਣਾ ਕੋਈ ਜ਼ਰੂਰੀ ਨਹੀਂ ਹੈ ਔਰ ਤੁਸੀਂ ਕਿਸੇ ਪ੍ਰੈਸ਼ਰ ਤੋਂ ਬਗੈਰ ਸਾਡੇ ਨਾਲ ਗੱਲ ਕਰ ਰਹੇ ਹੋ ਔਰ ਤੁਸੀਂ ਹਾਂਜੀ ਬਿਲਕੁਲ ਹਾਂ ਤੁਸੀਂ ਸਾਨੂੰ ਅਪਰੋਚ ਕਿਵੇਂ ਕੀਤਾ ਤੁਹਾਨੂੰ ਕੀ ਪਤਾ ਲੱਗਾ ਕਿ ਅਸੀਂ ਸਟੋਰੀਆਂ ਕਵਰ ਕਰਦੇ ਹਾਂ ਤੁਹਾਨੂੰ ਕਿਹਨੇ ਦੱਸਿਆ ਸਾਡੇ ਬਾਰੇ ਐਕਚੁਅਲੀ ਸਰ ਮੇਰੇ ਕੋਲ ਫੋਨ ਨਹੀਂ ਹੁੰਦਾ ਸੀ ਮੇਰੇ ਕੋਲ ਫੋਨ ਆਏ ਨੂੰ 1 ਸਾਲ ਹੋਇਆ ਆ ਓਕੇ ਤੇ ਜਦੋਂ ਨਾ ਮੇਰੇ ਕੋਲ ਫੋਨ ਆਇਆ ਮੈਂ ਤੁਹਾਡਾ ਸ਼ੋਅ ਦੇਖਦੀ ਆ ਮੈਂ ਸਬਸਕ੍ਰਾਈਬ ਵੀ ਕੀਤਾ ਹੋਇਆ ਤੁਹਾਡਾ ਚੈਨਲ ਤੇ ਤੁਹਾਨੂੰ ਫਿਰ ਮਨ ਵਿੱਚ ਆ ਹੁਣ ਇੰਨੇ ਸਾਲ ਬਾਅਦ ਕਿਉਂ ਆਇਆ ਕਿ ਮੈਂ ਲੋਕਾਂ ਨੂੰ ਦੱਸਾਂ ਆਪਣੀ ਸਟੋਰੀ ਤੁਹਾਡੇ ਮਨ ਮੇਰੇ ਮਨ 'ਚ ਸਰ ਹਾਂਜੀ ਮੈਂ ਦੱਸਦੀ ਆ ਮੈਂ ਪਿੱਛੇ ਦੇ ਕੁੜੀ ਇੱਕ ਆਈ ਸੀਗੀ ਤੁਹਾਨੂੰ ਤੁਸੀਂ ਸਟੋਰੀ ਕਵਰ ਕੀਤੀ ਸੀ ਉਹਦੇ ਫਾਦਰ ਨੇ ਉਹਨਾਂ ਰੇਪ ਕੀਤਾ ਸੀਗਾ ਓ ਆਈ ਸੀ ਓਕੇ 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 ਆਈ ਅੰਡਰਸਟੈਂਡ ਮੈਂ ਸੋਚਿਆ ਵੀ ਜੇ ਇਹ ਦੀਦੀ ਇੰਨੀ ਹਿੰਮਤ ਕਰ ਸਕਦੇ ਆ ਦੈਨ ਵਾਈ ਸ਼ੁਡ ਆਈ ਮੈਂ ਵੀ ਕਰ ਸਕਦੀ ਹਾਂ ਮੈਂ ਵੀ ਦੱਸ ਸਕਦੀ ਹਾਂ ਲੋਕਾਂ ਨੂੰ ਕਿ ਫਾਦਰ ਹੀ ਨਹੀਂ ਮਾਵਾਂ ਵੀ ਨਾਇਨ ਹੁੰਦੀਆਂ ਕੁੜੀ ਸਾਫ ਕੀਤਾ ਕੱਲੇ ਪੇ ਨਹੀਂ ਕੁੜੀਆਂ ਨਾਲ ਰੇਪ ਕਰਾ ਸਕਦੇ ਜਾਂ ਕਰ ਸਕਦੇ ਮਾਵਾਂ ਵੀ ਕਰਾ ਸਕਦੀਆਂ ਨੇ ਜਿਹੜੀਆਂ ਕਿ ਇੱਕ ਸਾਫ ਕਰਨ ਆਈ ਕੁੜੀ ਜਿਸ ਕਰਕੇ ਹੌਸ ਕਰਕੇ ਅੱਛਾ ਉਸ ਤੋਂ ਬਾਅਦ ਤੁਸੀਂ 10,000 ਰੁਪਏ ਵੀ ਦਿੱਤਾ ਉਹ ਤੁਸੀਂ ਹੋਸਟਲ ਵਿੱਚ ਰਹੇ ਹੋ ਕੰਮ ਕੀਤਾ ਆ ਉਸ ਤੋਂ ਬਾਅਦ ਫਿਰ ਤੁਹਾਡੀ ਭੂਆ ਦੇ ਕੋਲ ਤੁਸੀਂ ਕਿਵੇਂ ਗਏ ਆ ਜਿਹੜਾ ਕਿ ਬੰਦੇ ਲੱਤ ਪੈਰ ਨਹੀਂ ਸੀਗੇ ਉਹਦੇ ਨਾਲ ਤੁਹਾਡਾ ਵਿਆਹ ਕਰਤਾ ਉਹ ਕੀ ਸਟੋਰੀ ਆ ਉਹ ਏਦਾਂ ਆ ਕਿ ਲਾਈਕ ਮੈਂ ਜਦੋਂ ਇੱਥੋਂ ਇਹਨਾਂ ਨੇ ਮੈਨੂੰ ਗੱਡੀ ਸੁੱਟਣ ਦੀ ਕੋਸ਼ਿਸ਼ ਕੀਤੀ ਮੈਂ ਮੈਮ ਨੂੰ ਦੱਸਿਆ ਮੈਮ ਕਹਿੰਦੀ ਵੀ ਤੂੰ ਥੋੜੇ ਦਿਨ ਕਿਸੇ ਰਿਸ਼ਤੇਦਾਰੀ ਚਲੀ ਜਾ ਹਨਾ ਵੀ ਟਲ ਜਾ ਥੋੜੇ ਦਿਨ ਵੀ ਤੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ ਹਨਾ ਤੇ ਮੈਂ ਭੂਆ ਕੋਲ ਚਲੀ ਗਈ ਆਪਣੀ ਵੱਡੀ ਭੂ ਜਿਹੜੀ ਸਭ ਤੋਂ ਵੱਡੀ ਭੂਆ ਉਹ ਹੀ ਪਿਆਰ ਕਰਦੀ ਹੈ ਕਿਉਂਕਿ ਛੋਟੀਆਂ ਭੂਆ ਨੇ ਤਾਂ ਨੋ ਐਂਟਰੀ ਕੀਤੀ ਹੋਈ ਹੈ ਸਾਡੇ ਵਾਸਤੇ ਕਿਉਂਕਿ ਮੇਰੇ ਮੰਮੀ ਪਾਪਾ ਦਾ ਬਹੁਤ ਕਲੇਸ਼ ਰਹਿੰਦਾ ਸੀ ਤੇ ਉਹ ਜਲੂਸ ਉੱਥੇ ਵੀ ਨਿਕਲਿਆ ਹੋਇਆ ਸੀ ਉਹਨਾਂ ਦੇ ਪਿੰਡ ਇਸ ਕਰਕੇ ਫਿਰ ਕੀ ਹੋਇਆ ਬੋਲੋ ਫਿਰ ਸਰ ਮੈਂ ਉੱਥੇ ਗਈ ਤਾਂ ਉਹਨਾਂ ਨੇ ਮੈਨੂੰ 2 ਕੁ ਦਿਨ ਤਾਂ ਵਧੀਆ ਟ੍ਰੀਟ ਕੀਤਾ ਵੀ ਚਲੋ ਜਿਵੇਂ ਕਰਦੇ ਆ ਫਿਰ ਤੀਸਰੇ ਦਿਨ ਮੇਰੀ ਭੂਆ ਕਹਿੰਦੀ ਚੱਲ ਤੂੰ ਮੈਨੂੰ ਜਿਵੇਂ ਘਰੇ ਰੂਬੀ ਕਹਿੰਦੇ ਰੂਬੀ ਤੇਰਾ ਵਿਆਹ ਕਰ ਦਿੰਦੇ ਆ ਅਸੀਂ ਤੇ ਮੈਂ ਕਿਹਾ ਵੀ ਕਿਉਂ ਵਿਆਹ ਕਿਉਂ ਕਰਨਾ ਹੈ ਵੀ ਹਲੇ ਮੇਰੀ ਉਮਰ ਹੀ ਕੀ ਆ ਵੀ ਤੁਸੀਂ ਥੋੜਾ ਜਿਹਾ ਮੈਨੂੰ ਨਾ ਸੈਟਲ ਹੋਣ ਦਾ ਟਾਈਮ ਦਿਓ ਮੇਰੇ ਦਿਮਾਗ ਤੇ ਬਹੁਤ ਪ੍ਰੈਸ਼ਰ ਆ ਵੀ ਮੈਂ ਕਿਸੇ ਬੰਦੇ ਨਾਲ ਨਹੀਂ ਕੱਟ ਸਕੂੰਗੀ ਕਿਉਂਕਿ ਮੈਂ ਆਲਰੇਡੀ ਡਿਪਰੈਸ਼ਨ 'ਚ ਆ ਮੈਨੂੰ ਹੀਲ ਹੋਣ ਦਾ ਟਾਈਮ ਦੇ ਦਿਓ ਬਾਕੀ ਜਿਵੇਂ ਤੁਸੀਂ ਕਹੋ ਮੈਂ ਠੀਕ ਹੈ ਸਰ ਫਿਰ ਕੀ ਹੋਇਆ ਫਿਰ ਉਹਨਾਂ ਨੇ ਨਾ ਜੀ ਸਰ ਮੈਨੂੰ ਪ੍ਰੈਸ਼ਰਾਈਜ਼ ਕਰਕੇ ਕਹਿੰਦੇ ਮੈਂ ਚਲੋ ਮੈਂ ਕੀ ਕਰਦੀ ਕਹਿੰਦੇ ਮੈਂ ਕਹਿੰਦੇ ਹੁੰਦੇ ਨਾ ਜਦੋਂ ਸਾਰੇ ਪਾਸੇ ਤੋਂ ਠੋਕਰਾਂ ਲੱਗਦੀਆਂ ਨੇ ਬੰਦਾ ਕੀ ਕਰ ਸਕਦਾ ਉਸ ਟਾਈਮ ਤੇ ਮੈਂ ਉਸ ਟਾਈਮ ਉਹਨਾਂ ਦੀ ਗੱਲ ਮੰਨ ਕੇ ਉੱਥੇ ਬੈਠ ਗਈ ਉਹ
ਜਿਹੜੇ ਮੁੰਡੇ ਵਾਲੇ ਸੀਗੇ ਉਹ ਕਾਰ ਚ ਆ ਗਏ ਉੱਥੇ ਹੀ ਉਹਨਾਂ ਦੇ ਘਰ ਭੂਆ ਦੇ ਤੇ ਉਹ ਮੁੰਡਾ ਨਾ ਫੌੜੀਆਂ ਨਾਲ ਉਤਰਿਆ ਗੱਡੀ ਚੋਂ ਜਿਹਨੇ ਤੁਹਾਡੇ ਵਿਆਹ ਕਰਨ ਲੱਗੇ ਸੀਗੇ ਹਾਂਜੀ ਉਹਦੇ ਉਹਦੇ ਦੋਨੋਂ ਹੱਥ ਵੀ ਕੱਟੇ ਹੋਏ ਸੀ ਕੂਹਣੀਆਂ ਤੱਕ ਮਤਲਬ ਆਹ ਹਾਂਜੀ ਤੇ ਮੈਂ ਜਿਹੜਾ ਬੰਦਾ ਗੱਡੀ ਚਲਾ ਕੇ ਆਇਆ ਸੀਗਾ ਮੈਂ ਉਹਦੇ ਵੱਲ ਦੇਖੀ ਜਾ ਰਹੀ ਸੀ ਕਿਉਂਕਿ ਮੈਨੂੰ ਲੱਗਿਆ ਉਹ ਮੁੰਡਾ ਆ ਬਸ ਬਾਅਦ ਚੋਂ ਪਤਾ ਲੱਗਿਆ ਕਿ ਉਹ ਤਾਂ ਉਦਾਂ ਹੀ ਪਿੰਡ ਚੋਂ ਜਿਵੇਂ ਆਪਾਂ ਪਿੰਡਾਂ ਵਾਲੇ ਗੱਡੀਆਂ ਨੀ ਕਰਕੇ ਲਿਆਉਂਦੇ ਉਹ ਤਾਂ ਉਹ ਸੀਗਾ ਵਿਆਹ ਕਰਨਾ ਸੀਗਾ ਜਿਹਦੇ ਕੋਲ ਜਿਹਦੇ ਹੱਥ ਪੈਰ ਹੈ ਨਹੀਂ ਸੀ ਉਹਦੇ ਨਾਲ ਕਰ ਲੱਗੀ ਸੀ ਭੂਆ ਤੁਹਾਡੀ ਹਾਂਜੀ ਕਿਉਂਕਿ ਉਹਨਾਂ ਨੇ ਭੂਆ ਨੂੰ ਕਹਿਤਾ ਸੀ ਵੀ ਤੈਨੂੰ ਅਸੀਂ ਮੁੰਡੀ ਪਾ ਦਾਂਗੇ ਤੈਨੂੰ ਬਾਲੀਆਂ ਪਾ ਦਾਂਗੇ ਤੈਨੂੰ ਚੈਨੀ ਪਾ ਦਾਂਗੇ ਤੈਨੂੰ ਇੰਨੇ ਪੈਸੇ ਦੇ ਦਾਂਗੇ ਤੂੰ ਸਾਡਾ ਕੁੜੀ ਨਾਲ ਵਿਆਹ ਤੇ ਮੁੰਡੇ ਵਾਲਾ ਅਮੀਰ ਸੀਗਾ ਉਹ ਕੋਲ ਜ਼ਮੀਨ ਜਵਾਨ ਹੋਣੀ ਆ 50 ਕਿੱਲੇ ਸੀਗੇ ਸਰ ਉਹਦੇ ਕੋਲ ਅੱਛਾ 50 ਕਿੱਲੇ ਮਾਈ ਗੋਡ ਅੱਜ ਤੇਰੇ ਭੂਆ ਦਾ ਨਾਮ ਕੀ ਉਸ ਡੈਣ ਭੂਆ ਦਾ ਨਾਮ ਕੀ ਹੈ ਬੋਲੋ ਉਹਨਾਂ ਦਾ ਨਾਮ ਸਰ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਮੈਨੂੰ ਇੰਨਾ ਉਹਨੂੰ ਬੀਬੋ ਹੀ ਕਹਿੰਦੇ ਸਾਰੇ ਤੁਹਾਡੀ ਭੂਆ ਨੂੰ ਬੀਬੋ ਕਹਿੰਦੇ ਬੀਬੋ ਹਾਂਜੀ ਬੀਬੋ ਕਿਹੜੇ ਪਿੰਡ ਵਿਆਹੀ ਆ ਉਹ ਸਰ ਸੰਤ ਜਰਨੈਲ ਸਿੰਘ ਪਿੰਡਰਾਲਾ ਦੇ ਪਿੰਡ ਵਿਆਹੀ ਆ ਪਿੰਡਰਕਲਾ ਹਾਂਜੀ ਤੇ ਫੁੱਫੜ ਦਾ ਨਾਮ ਕੀ ਹੈ ਮੇਜਰ ਮੇਜਰ ਸਿੰਘ ਉਹ ਜਿੰਦੇ ਨਹੀਂ ਹੁਣ ਪਤਾ ਨਹੀਂ ਸਰ ਮੇਰਾ 5 ਸਾਲ ਤੋਂ ਕੋਈ ਕਨੈਕਸ਼ਨ ਨਹੀਂ ਹੈਗਾ ਤੇ ਤੁਸੀਂ ਫਿਰ ਜਿਹੜਾ ਮੁੰਡਾ ਦੇਖਿਆ ਇਹਨੇ ਵਿਆਹ ਕਰਾਉਣਾ ਫੇਰ ਕੀ ਹੋਇਆ ਸਰ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਫੇਡ ਹੋ ਗਈ ਉੱਥੇ ਹੀ ਮੈਂ ਫੇਡ ਹੋ ਗਈ ਮੈਂ ਸਵੇਰ ਨੂੰ ਆਪਣੇ ਜਿਹੜਾ ਮੇਰਾ ਭਰਾ ਸੀਗਾ ਭੂਆ ਦਾ ਮੁੰਡਾ ਮੈਂ ਉਹਨੂੰ ਕਿਹਾ ਮੈਂ ਕਿਹਾ ਮੈਨੂੰ ਬੱਸ ਚਾੜ ਦੇ ਉਹਨੇ ਮੈਨੂੰ ਬੱਸ ਚੜਾਇਆ ਹੁੰਦਾ ਸਰ ਮੈਨੂੰ ਇਹ ਵੀ ਨੀ ਪੁੱਛਿਆ ਕਿ ਉਹ ਕੀ ਨਹੀਂ ਦਾ ਮਤਲਬ ਉਹਨਾਂ ਦਾ ਕੋਈ ਸੈਲਫਿਸ਼ ਰੀਜ਼ਨ ਸੀਗਾ ਉਹਦੇ ਪਿੱਛੇ ਅੱਛਾ ਤੇ ਉਹ ਹਾਂ ਤੇ ਭੂਆ ਨੂੰ ਪਤਾ ਸੀਗਾ ਕਿ ਇਹ ਚੱਲੀ ਹੁਣ ਘਰੋਂ ਹਾਂਜੀ ਉਹਨੂੰ ਪਤਾ ਸੀ ਉਹਨੇ ਮੈਨੂੰ ਰੋਕਿਆ ਨੀ ਕਹਿੰਦੀ ਜਾਵੇ ਜਿੱਥੇ ਜਾਣਾ ਧੱਕੇ ਖਾਵੇ ਏਦਾਂ ਕਿਹਾ ਉਹਨੇ ਮੇਰੀ ਤੁਰਨ ਲੱਗੀ ਤੂੰ ਇਹ ਬੀਬੋ ਭੂਆ ਮੈਂ ਪੁੱਛਣਾ ਚਾਹੁੰਦਾ ਇਸ ਔਰਤ ਨੂੰ ਸ਼ਰਮ ਨੂੰ ਕਿ ਸ਼ਰਮ ਨਹੀਂ ਆਉਂਦੀ ਤੂੰ ਆਪਣੀ ਭਤੀਜੀ ਧੀਆਂ ਵਰਗੀ ਆ ਔਰ ਇਹਨਾਂ ਹਾਲਾਤਾਂ ਵਿੱਚ ਤੂੰ ਵੀ ਵੇਚ ਰਹੀ ਹੈ ਸ਼ਰਮ ਚਾਹੀਦੀ ਇਸ ਔਰਤ ਨੂੰ ਇਹ ਪਿੰਡਰਕਾਂ ਦੀ ਔਰਤ ਨੂੰ ਔਰ ਸ਼ੇਮ ਫਾਰ ਦਿਸ ਲੇਡੀ ਐਨੀਵੇ ਅਸੀਂ ਲਾਣਤਾਂ ਕਹਾਂਗੇ ਲੋਕਾਂ ਨੂੰ ਕਿ ਲੋਕ ਲਾਣਤਾਂ ਪਾਉਣ ਐਨੀਵੇ ਅੱਛਾ ਉਸ ਤੋਂ ਬਾਅਦ ਬੇਟਾ ਹੁਣ ਤੁਸੀਂ ਆਪਣੇ ਆਪ ਨੂੰ ਉੱਥੇ ਚਲੇ ਗਏ ਹੋ ਹੁਣ ਤੁਸੀਂ ਆਪਣੇ ਆਪ ਨੂੰ ਸੇਫ ਰੱਖਿਆ ਹੋਇਆ ਜਿੱਥੇ ਵੀ ਹੈਗੇ ਤੁਸੀਂ ਹਾਂਜੀ ਜਿੱਥੇ ਹੁਣ ਮੈਂ ਹੈਗੀ ਉੱਥੇ ਮੈਂ ਪਿਛਲੇ ਮਤਲਬ ਕਹਿ ਸਕਦੀ ਹਾਂ ਕਿ ਮੈਂ ਇੱਕ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਨੀ ਹੁੰਦੇ ਆਪਾਂ ਇੱਕ ਵਧੀਆ ਮਾਂ ਪਿਓ ਦੇ ਅੰਦਰ ਰਹਿੰਦੇ ਹੁੰਦੇ ਉੱਦਾਂ ਰਹਿ ਰਹੀ ਹਾਂ ਤੇ ਮੈਂ ਵੀ ਉਹਨਾਂ ਨੂੰ ਕਦੇ ਕੋਈ ਲਾਂਭਾ ਨਹੀਂ ਆਉਣ ਦਿੱਤਾ ਉਹਨਾਂ ਨੇ ਬਸ ਇੱਕੋ ਗੱਲ ਕੀਤੀ ਕਿ ਤੁਸੀਂ ਚਾਹੁੰਦੇ ਕਿ ਉਹ ਕਮਿਊਨਿਟੀ ਤੋਂ ਦੁਨੀਆ ਤੋਂ ਕੀ ਚਾਹੁੰਦੇ ਹੋ ਮਦਦ ਅਮਨ ਮਦਦ ਸਰ ਇਹ ਚਾਹੁੰਦੀ ਹਾਂ ਤੁਸੀਂ ਮੇਰੇ ਪਿਤਾ ਵਰਗੇ ਹੋ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦੀ ਹਾਂ ਕਿਉਂਕਿ ਮੈਨੂੰ ਜਦ ਤੁਹਾਡਾ ਫੋਨ ਆਇਆ ਨਾ ਮੈਂ ਤੁਹਾਡੀ ਆਵਾਜ਼ ਸੁਣੀ ਮੈਨੂੰ ਇਹ ਲੱਗਿਆ ਕਿ ਜਿਵੇਂ ਮੈਨੂੰ ਰੱਬ ਨੇ ਫੋਨ ਕੀਤਾ ਹੋਵੇ ਤੇ ਮੈਨੂੰ ਪੁੱਛਿਆ ਹੋਵੇ ਕਿ ਧੀਏ ਤੈਨੂੰ ਕੀ ਚਾਹੀਦਾ ਦੱਸ ਕੀ ਚਾਹੀਦਾ ਬੇਟਾ ਬੋਲੋ ਮੈਂ ਤੁਹਾਡਾ ਬਹੁਤ ਕੀ ਚਾਹੀਦਾ ਬੇਟਾ ਬੋਲੋ ਮੈਨੂੰ ਹੁਣ ਉਹ ਜਿਹੜੇ ਅੰਕਲ ਜਿਨ੍ਹਾਂ ਕੋਲ ਮੈਂ ਰਹਿੰਦੀ ਪਈ ਹਾਂ ਉਹ ਥੋੜੇ ਪੈਸੇ ਸਰ ਮੈਂ ਜੋੜ ਰਹੀ ਹਾਂ ਪਿਛਲੇ 3-4 ਸਾਲਾਂ ਤੋਂ ਉਹ ਕਹਿ ਰਹੇ ਆ ਕਿ 50 ਗੱਜ ਦਾ ਛੋਟਾ ਜਿਹਾ ਘਰ ਬਣਾ ਲਾ ਉਹਨਾਂ ਤੈਨੂੰ ਸਿਕਿਉਰਿਟੀ ਹੋ ਜੂਗੀ ਲਾਈਫ ਦੇ ਵਿੱਚ ਹਨਾ ਵੀ ਤੂੰ ਕਦੋਂ ਤੱਕ ਇੱਦਾਂ ਰਹੇਂਗੀ ਤੇ ਉਹ ਕਹਿੰਦੀ ਵੀ 4 ਲੱਖ ਦੀ ਹੈਲਪ ਅਸੀਂ ਕਰ ਦਾਂਗੇ ਕਿਉਂਕਿ ਉਹਨਾਂ ਦੀ ਗਰੰਟੀ ਤੇ ਬੈਂਕ ਮੈਨੂੰ 8 ਲੱਖ ਦਾ ਲੋਨ ਦੇਣ ਨੂੰ ਤਿਆਰ ਹੋਈ ਆ ਤੇ ਜਿਹੜਾ ਉਹ ਘਰ ਆ ਜਿਹੜਾ 50 ਗੱਜ ਦਾ ਮਤਲਬ ਤੁਸੀਂ ਹੁਣ ਸੋਚ ਲਓ ਛੋਟਾ ਜਿਹਾ ਘਰ ਆ ਉਹ ਬਟ ਉਹਦੀ ਕੀਮਤ ਹੈਗੀ 18 ਲੱਖ ਰੁਪਇਆ ਬਟ ਉਹ ਕਹਿੰਦੇ ਵੀ ਅਸੀਂ ਵੀ ਕਰਾਂਗੇ ਇਸ ਲਈ ਮੈਂ ਚਾਹੁੰਦੀ ਹਾਂ ਸਰ ਮੈਂ ਕਮਿਊਨਿਟੀ ਨੂੰ ਕੋਈ ਰਕਮ ਨਹੀਂ ਕਹਿ ਰਹੀ ਕਿ ਮੈਨੂੰ ਇੰਨੀ ਦੋ ਬਟ ਜਿੰਨਾ ਉਹ ਡਾਊਨ ਪੇਮੈਂਟ ਵੀ ਮੇਰੀ ਕਰ ਦੇਣ ਨਾ ਮੈਨੂੰ ਇੰਨਾ ਹੀ ਬਹੁਤ ਆ ਜੇ ਤੈਨੂੰ ਕੋਈ 2 ਕਮਰਿਆਂ ਦਾ ਕਿਸੇ ਕੋ ਘਰ ਹੋਵੇ ਕਿਸੇ ਜ਼ਿਲ੍ਹੇ ਵਿੱਚ ਦੇਣ ਨੂੰ ਤਿਆਰ ਹੋਵੇ ਤੇ ਤੂੰ ਲੈਣ ਨੂੰ ਤਿਆਰ ਆ ਹਾਂਜੀ ਸਰ ਇਹ ਵੀ ਅਗਰ ਕੋਈ ਮੇਰੀ ਕਰ ਦੇਵੇ ਮੈਨੂੰ ਇਹ ਵੀ ਮਨਜ਼ੂਰ ਆ ਮੈਂ ਤੂੰ ਚਾਹੁੰਦੀ ਕਿ ਮੈਨੂੰ ਕੋਈ ਘਰ ਦੋ ਮਤਲਬ ਕਮਰਿਆਂ ਵਾਲਾ ਕੋਈ ਘਰ ਛੋਟਾ ਦੇ ਦੇਵੇ ਕੋਈ ਤਾਂ ਤੂੰ ਉੱਥੇ ਆਪਣੀ ਜ਼ਿੰਦਗੀ گزار ਸਕਦੀ ਆ ਤੂੰ ਬੇਟਾ ਸ਼ਾਦੀ ਨਹੀਂ ਕਰਾਉਣਾ ਚਾਹੁੰਦੀ ਹੁਣ ਕੋਈ ਬੱਚਾ ਤੈਨੂੰ ਚੰਗੇ ਘਰ ਦਾ ਮਿਲ ਜਾਵੇ ਲੋੜਵੰਦ ਬਹੁਤ ਸਾਰੇ ਲੋਕ ਹੁੰਦੇ ਨੇ ਤੂੰ ਜੱਟਾਂ ਦੀ ਧੀਆਂ ਬੜੀ ਸਿਆਣੀ ਧੀਆਂ ਇੰਨੀ ਔਕੜਾਂ ਝੱਲੀਆਂ ਔਰ ਆਓ ਇਹਦੇ ਬਾਰੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਔਰ ਕਮਿਊਨਿਟੀ ਦੇਖਦੇ ਕੀ ਕਹਿੰਦੀ ਹੈ ਹੋਲਡ ਰੱਖੋ ਲਾਈਨ ਨੂੰ ਪਲੀਜ਼ ਸਟੈਂਡ ਬਾਈ ਪਲੀਜ਼ ਹਾਂਜੀ ਔਰ ਸੈਗਮੈਂਟ ਜਿਹੜਾ ਸਪੌਂਸਰਡ ਬਾਈ ਅੱਛਾ ਜਿਹੜੀ ਤੁਸੀਂ ਇਹਨਾਂ ਨੂੰ ਹੈਲਪ ਭੇਜਣੀ ਹੈ ਔਰ ਹੈਲਪ ਭੇਜਣ ਵਾਸਤੇ ਇਹਨਾਂ ਦਾ ਅਸੀਂ ਸਿਸਟਮ ਤੁਹਾਨੂੰ ਇਹਨਾਂ ਦਾ ਟੈਲੀਫੋਨ ਨੰਬਰ ਜਾਂ ਤੁਹਾਨੂੰ ਅਸੀਂ ਇਹਨਾਂ ਦਾ ਨਾਮ ਦੇ ਦਿੰਦੇ ਹਾਂ ਬਿਲਕੁਲ ਬੈਸਟ ਜੂਰੀ ਜੂਸ ਕਰ ਲੈਣ ਓਪੀਨੀਅਨ ਲੈਣੇ ਆ ਫਿਰ ਉਸ ਤੋਂ ਬਾਅਦ ਜੋ ਲੀਗਲ ਪੈਨਲ ਵੱਲੋਂ ਲੈਟਰ ਆਈ ਹੈ ਕਿ ਇਹਨਾਂ ਦਾ ਕਿਸ ਤਰ੍ਹਾਂ ਅਨਾਉਂਸ ਕਰਨਾ ਉਹ ਸਾਰਾ ਫਰਮਾ ਤਿਆਰ ਕਰ ਹਾਂ ਅਸੀਂ ਇਹਨਾਂ ਦਾ ਸਿਰਫ ਇਹ ਕਹਿ ਸਕਦੇ ਇਹਨਾਂ ਦਾ ਟੈਲੀਫੋਨ ਇਹਨਾਂ ਨਾਮ ਦੇ ਦਿੰਦੇ ਆਈਡੀ ਨਾਮ ਆ ਆ ਲੋਕੀ ਡਾਇਰੈਕਟ ਇਹਨਾਂ ਨੂੰ ਡੀਲ ਕਰ ਲੈਣ ਇਸ ਬੈਟਰ ਵੇ ਆਈ ਥਿੰਕ ਦਿਸ ਇਜ਼ ਡਿਸੀਜਨ ਰਾਈਟ ਡਿਸੀਜਨ ਆ ਕਿ ਲੋਕ ਜਿਹੜੇ ਨੇ ਇਹਨਾਂ ਨੂੰ ਡਾਇਰੈਕਟ ਪੈਸੇ ਭੇਜ ਦੇਣ ਔਰ ਸਾਡਾ ਇਹਦੇ ਵਿੱਚ ਲੈਣ ਦੇਣ ਕੋਈ ਨਹੀਂ ਆ ਇਹ ਸਟੋਰੀ ਸੁਣੀ ਹੈ ਪਬਲਿਕ ਨੇ ਹੁਣ ਪਬਲਿਕ ਕੀ ਕਹਿੰਦੀ ਆ ਆਓ ਲੈਸੀ ਪਬਲਿਕ ਪੀਣ ਲੈਂਦੇ ਕੀ ਕਹਿਣਾ ਚਾਹੁੰਦੀ ਪਬਲਿਕ ਕਮਰਿਆਂ ਵਾਲਾ ਘਰ